ਸ੍ਰੀ ਨਾਨਕ ਪਦ ਪੰਕਜ ਬੰਦਨ ਸਿਮਰਾਂ ਅੰਗਦ ਸ਼੍ਰੀ ਗੁਰੂ ਰਾਮਦਾਸ ਗੁਣ ਗਾਵਾਂ ਸ਼੍ਰੀ ਅਰਜਨ ਬਿਘਨਨ ਕੇ ਨਾਸਕ ਹਰ ਗੋਬਿੰਦ ਸੁਭ ਸੁਮਤ ਪ੍ਰਕਾਸ਼ਕ ਸ਼੍ਰੀ ਹਰ ਰਾਏ ਨਮੋ ਕਰ ਜੋਰੀ ਗੁਰ ਹਰ ਕ੍ਰਿਸ਼ਨ ਮਨਾਉ ਬਹੋਰੀ ਤੇਗ ਬਹਾਦਰ ਪਰਮ ਕਿਰਪਾਲਾ ਦਸਵੇਂ ਗੋਬਿੰਦ ਸਿੰਘ ਬਿਸਾਲਾ ਧਰੋ ਤਰਾ ਧਰ ਪੁਨ ਪੁਨ ਸੀਸਾ ਬੰਦਾ ਵਾਰ ਵਾਰ ਜਗਦੀਸਾ ਸ਼੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਚ ਬਿਕਾਰ ਤਿੰਨ ਸੰਤਨ ਕਉ ਬੰਦਨਾ ਸਿਰ ਚਰਨਨ ਪਰ ਧਾਰ ਏਕੰਕਾਰਾ ਸਤਿਗੁਰੂ ਤੇਹ ਪ੍ਰਸਾਦ ਸੱਚ ਹੋਏ ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਵਿਨਾਸ਼ਨ ਸੋਏ ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਵਿਨਾਸ਼ਨ ਸੋਏ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਦੋਹਰਾ ਕੀਰਤਪੁਰ ਤੇ ਸਤਿਗੁਰੂ
प्रथम सिवर को कीना निशा बसे विश्राम के पुन प्रभात को चीना। वाहिगुरु जी का खालसा, वाहिगुरु जी की फतेह। पतत पावन भगत वत्सल करुणा निधान, धन धन सतगुरु साहिब श्री गुरु ग्रंथ साहिब जिया की पावन गोद विच ਬਾਲਾ ਪ੍ਰੀਤਮ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਸੰਤਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਦਿੱਲੀ ਨੂੰ ਜਾਣ ਦਾ ਮਨ ਸਤਿਗੁਰਾਂ ਨੇ ਬਣਾਇਆ। ਹੁਣ ਤਿਆਰੀ ਕਰ ਲਈ, ਫੌਜਾਂ ਨੂੰ ਹੁਕਮ ਦੇ ਦਿੱਤਾ। ਜਦੋਂ ਵੀ ਸਤਿਗੁਰੂ ਜੀ ਤਿਆਰ ਹੁੰਦੇ ਨੇ, ਉਸੇ ਵੇਲੇ ਸੁਨੇਹਾ ਮਿਲ ਜਾਂਦਾ ਹੈ ਪਾਤਸ਼ਾਹ ਫਲਾਣੇ ਦੇਸ਼ ਦੀ ਸੰਗਤ ਮਿਲਣ ਵਾਸਤੇ ਆਈ ਹੈ। ਤਕਰੀਬਨ ਇਸੇ ਤਰ੍ਹਾਂ ਦਿਨ 15 ਗੁਜ਼ਰ ਗਏ। ਹਰ ਰੋਜ਼ ਸਤਿਗੁਰੂ ਦੀ ਜਾਣ ਵਾਸਤੇ ਤਿਆਰ ਹੁੰਦੇ ਨੇ, ਸੰਗਤਾਂ ਦਾ ਸੱਦਾ ਮਿਲ ਜਾਂਦਾ ਤੇ ਰੁਕ ਜਾਂਦੇ ਨੇ। ਇੱਕ ਦਿਨ ਫਿਰ ਸਤਿਗੁਰਾਂ ਨੇ ਮਨ ਬਣਾ ਲਿਆ, ਹੁਕਮ ਦੇ ਕੇ ਸ਼ਾਹੀ ਪਾਲਕੀ ਚ ਸਵਾਰ ਹੋ ਕੇ ਕੀਰਤਪੁਰ ਸਾਹਿਬ ਤੋਂ ਚੱਲ ਪਏ ਨੇ। ਬਾਦਸ਼ਾਹ ਦੀ ਸ਼ਾਹੀ ਫੌਜ ਨੇ ਨਗਾਰੇ ਵਜਾਏ ਨੇ, ਝੰਡੇ ਲਹਿਰਾਏ ਗਏ, ਬੜੀ ਖੁਸ਼ੀ ਦੇ ਵਿੱਚ ਘੋੜੇ ਨੱਚਦੇ ਕੁੱਦਦੇ ਜਾ ਰਹੇ ਨੇ। ਬਾਲਾ ਪ੍ਰੀਤਮ ਸਤਿਗੁਰਾਂ ਦੀ ਸਵਾਰੀ ਕੀਰਤਪੁਰ ਸਾਹਿਬ ਤੋਂ ਚੱਲੀ। ਇੱਥੋਂ ਤੱਕ ਆਪ ਸੰਗਤਾਂ ਨੇ ਗੁਰ ਇਤਿਹਾਸ ਅਰਪਣ ਕੀਤਾ। ਆਓ ਕੁੱਝ ਸਮਾਂ ਮਨ ਚਿਤ ਵਿਰਤੀਆਂ ਨੂੰ ਇਕਾਗਰ ਚਿਤ ਬਣਾਈਏ। ਕੋਈ ਵੀ ਜੇਬਾ ਰਸਨਾ ਬਾਂਧੀ ਨਾ ਰਹੇ। ਲਵਾਓ ਹਾਜ਼ਰੀ ਅਦਭੁਤ ਹੈ ਦਸੋ ਜੀ ਸਤਨਾਮ ਦੋਹਰਾ ਕੀਰਤਪੁਰ ਦੇ ਸਤਿਗੁਰੂ प्रथम सिवर को कीना निशा बसे विश्राम के पुन प्रभात को चीना। आठवें पातशाह बाला प्रीतम सतगुरु गुरु हरिकृष्ण साहिब सच्चे पातशाह जी कीरतपुर दीआं सारीआं संगतां नूं उपदेश देके ਬੜੇ ਹੀ ਅਦਬ ਮਾਣ ਸਤਿਕਾਰ ਸਹਿਤ ਸਾਰੇ ਸਿੱਖਾਂ ਨੂੰ ਮਿਲ ਕੇ ਡਿਊਟੀਆਂ ਲਾ ਕੇ ਕੀਰਤਪੁਰ ਸਾਹਿਬ ਤੋਂ ਚੱਲੇ ਨੇ। ਸਤਿਗੁਰਾਂ ਦੀ ਪਾਲਕੀ ਜਿਸ ਵੇਲੇ ਚੱਲੀ, ਨਾਲ ਸਰਕਾਰੀ ਦੂਤ ਹਨ ਜਿਨ੍ਹਾਂ ਨੇ ਸਤਿਗੁਰਾਂ ਨੂੰ ਸਲਾਮੀ ਦਿੱਤੀ ਹੈ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀਆਂ ਨੇ ਨਗਰ ਕੀਰਤਪੁਰ ਦੀ ਧਰਤੀ ਨੂੰ ਨਮਸਕਾਰ ਕੀਤੀ ਤੇ ਪਾਲਕੀ ਵਿਚ ਬਹਿ ਕੇ ਸਵਾਰ ਹੋ ਕੇ ਚੱਲ। ਅੱਜ ਸਵੇਰ ਤੋਂ ਚੱਲੇ ਹੋਏ, ਦੁਪਹਿਰ ਹੋਈ ਹੈ, ਦੁਪਹਿਰ ਤੋਂ ਬਾਅਦ ਜਿਉਂ ਹੀ ਸ਼ਾਮ ਦਾ ਵਕਤ ਹੋਇਆ, ਕੀਰਤਪੁਰ ਸਾਹਿਬ ਤੋਂ ਚੱਲਦਾ ਚੱਲਦਾ ਇਹ ਕਾਫਲਾ ਰੋਪੜ ਸ਼ਹਿਰ ਪੁੱਜ ਗਿਆ। ਚੌਪਈ ਚੱਲ ਬੇ ਕਹੋ ਤਿਆਰ ਜਬ ਭਏ, ਲੰਮੇ ਦੇਸ਼ਨ ਕੇ ਸਿੱਖ ਆਏ। ਜਿਸ ਵੇਲੇ ਸਤਿਗੁਰ ਜੀ ਚੱਲੇ ਨੇ ਰੋਪੜ ਸ਼ਹਿਰ ਦੇ ਨਜ਼ਦੀਕ ਪਹੁੰਚੇ, ਇੱਕ ਸਿੱਖ ਘੋੜੇ ਤੇ ਸਵਾਰ ਹੋ ਕੇ ਉਸੇ ਵੇਲੇ ਆਇਆ ਕਿ ਬੇਨਤੀ ਕਰਦਾ ਮਹਾਰਾਜ,
ਲੰਮੇ ਇਲਾਕੇ ਦੇ ਵਿੱਚ ਉਹ ਸੰਗਤ ਚੱਲ ਕੇ ਆਈ ਹੈ। ਇਹ ਇਲਾਕਾ ਲੰਮੇ ਦਾ ਮੁਲਤਾਨ ਦੇ ਵਿੱਚ ਪੈਂਦਾ। ਸਤਿਗੁਰ ਜੀ ਬੜੀ ਦੂਰ ਤੋਂ ਸਿੱਖ ਚੱਲ ਕੇ ਆਏ ਨੇ ਆਪ ਜੀ ਦੇ ਦਰਸ਼ਨ ਕਰਨ ਵਾਸਤੇ। ਉਹਨਾਂ ਦਿਨਾਂ ਵਿੱਚ ਸਤਿਗੁਰ ਰੁਕੇ ਸਨ ਰੋਪੜ ਸ਼ਹਿਰ ਵਿੱਚ, ਅੱਜ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਅਨੰਦਪੁਰ ਸਾਹਿਬ ਵਾਲੇ ਰੋਡ ਤੇ ਖੱਬੇ ਹੱਥ ਜਾਈਏ ਨਾ, ਰੋਪੜ ਸ਼ਹਿਰ ਕਰਾਸ ਕਰਦੇ ਆ ਪੁਲ ਦੇ ਖੱਬੇ ਹੱਥ ਗੁਰਦੁਆਰਾ ਸਾਹਿਬ ਸੁਭਾਏ ਮਾਨ ਹੈ। ਸੱਤਵੀਂ ਅੱਠਵੀਂ ਪਾਤਸ਼ਾਹੀ ਜਿਸ ਗੁਰਦੁਆਰਾ ਸਾਹਿਬ ਦਾ ਨਾਂ ਹੈ ਗੁਰਦੁਆਰਾ ਸਦਾ ਵਰਤ ਸਾਹਿਬ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਉਸ ਥਾਂ ਤੇ ਟਿਕਾਣਾ ਕੀਤਾ ਜੇ ਉਹੀ ਸਵੇਰ ਵੇਲੇ ਚੱਲਣ ਲੱਗੇ ਤੇ ਸਿੱਖ ਦਾ ਪਿਆਰ ਭਰਿਆ ਬਚਨ ਸੁਣਿਆ, ਸੁਣ ਕੇ ਸਤਿਗੁਰਾਂ ਬਚਨ ਮੰਨ ਲਿਆ। ਮਸਤਕ ਟੇਕਤ ਅਰਜ਼ ਗੁਜ਼ਾਰੀ ਗੁਰਜੀ ਸੰਗਤ ਆਵਤ ਭਾਰੀ। ਤੇ ਉਸ ਵੇਲੇ ਸਿੱਖ ਬੇਨਤੀ ਕਰਦਾ, ਮਹਾਰਾਜ ਜੇ ਤੇ 2, 4, 5, 7 ਸਿੱਖ ਹੁੰਦੇ ਤੇ ਫੇਰ ਤੇ ਬੇਨਤੀ ਨਾ ਕਰਦੇ, ਪਰ ਜਿਹੜੀ ਸੰਗਤ ਦਾ ਜਥਾ ਤੁਰਿਆ ਉਹ ਜਥਾ ਏ 2500 ਸਿੱਖਾਂ ਦਾ, ਜਿਸ ਵਿਚ ਪਤਾ ਨੀ ਕਿੰਨੇ ਪਰਿਵਾਰ ਕਿੰਨੇ ਸ਼ਰਧਾਲੂ ਸਿੱਖ ਨੇ ਜੋ ਪਹਿਲੀ ਵਾਰ ਵੀ ਆ ਰਹੇ ਨੇ, ਦੂਜੀ ਤੀਜੀ ਵਾਰ ਆ ਰਹੇ ਨੇ। ਸਤਿਗੁਰੂ ਜੀ ਜਦੋਂ ਕੀਰਤਪੁਰ ਸਾਹਿਬ ਨੂੰ ਜਾਣ ਲੱਗੇ ਤੇ ਪਤਾ ਲੱਗਿਆ ਵੀ ਪਾਤਸ਼ਾਹ ਤੇ ਰੋਪੜ ਪਹੁੰਚ ਗਏ ਨੇ, ਇਸ ਕਰਕੇ ਸੰਗਤਾਂ ਨੇ ਇਸ ਪਾਸੇ ਨੂੰ ਮੁਖ ਕੀਤਾ। 24 ਘੰਟਿਆਂ ਦੇ ਵਿਚ ਉਹ ਸੰਗਤਾਂ ਇੱਥੇ ਪਹੁੰਚ ਜਾਣਗੀਆਂ। ਦਰਸ਼ਨ ਕਰ ਸਿੱਖ ਜੇ ਘਰ ਜਾਤੇ ਤਿੰਨਹੋ ਸੁਨਾਵਨ ਕੀਨ ਬਾਤੇ। ਇਹ ਸਿੱਖ ਨੇ ਆ ਕੇ ਸਤਿਗੁਰਾਂ ਨੂੰ ਬੇਨਤੀ ਸੁਣਾ ਦਿੱਤੀ, ਸੱਚੇ ਪਾਤਸ਼ਾਹ ਗੁਰੂ ਹਰਿਕ੍ਰਿਸ਼ਨ ਸਾਹਿਬ ਜੀਆਂ ਨੇ ਹੁਕਮ ਕੀਤਾ ਸਿੱਖੋ ਸਮਾਨ ਨਾ ਚੁੱਕਿਓ, ਜਾਣ ਦੀ ਤਿਆਰੀ ਨਾ ਕਰਿਓ। ਆ ਸਿੱਖ ਨੇ ਸਾਨੂੰ ਬੇਨਤੀ ਸੁਣਾਈ ਹੈ, ਕੁਝ ਸੰਗਤਾਂ ਆ ਰਹੀਆਂ ਨੇ ਮਿਲਣ ਵਾਸਤੇ, ਰੁਕ ਜਾਓ। ਪੁੱਛਦੇ ਮਹਾਰਾਜ ਕਦੋਂ ਤੱਕ ਰੁਕਣਾ ਹੈ? ਸਤਿਗੁਰ ਕਹਿੰਦੇ ਜਿੰਨੀ ਦੇਰ ਤੱਕ ਸੰਗਤ ਨਹੀਂ ਆਉਂਦੀ, ਸੰਗਤ ਪਰਮੇਸ਼ਰ ਦਾ ਰੂਪ ਸਰੂਪ ਹੈ। ਹੁਣ ਉਹ ਸਿੱਖ ਦੀ ਬੇਨਤੀ ਨੂੰ ਸੁਣ ਕਰਕੇ ਸਤਿਗੁਰ ਜੀ ਗੁਰਦੁਆਰਾ ਸਦਾ ਵਰਤ ਦੀ ਪਾਵਨ ਧਰਤੀ ਤੇ ਉਸੇ ਵੇਲੇ ਰੁਕ ਗਏ। ਸਤਿਗੁਰ ਹੈ ਤਿਆਰ ਉਸ ਜਾਣੇ ਸੁਣ ਕਰ ਮਾਰਗ ਅਧਿਕ ਪਿਆਨੇ। ਇਹਨਾਂ ਸੰਗਤਾਂ ਨੂੰ ਪਤਾ ਲੱਗਿਆ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਤੇ ਦਿੱਲੀ ਜਾ ਰਹੇ ਤੇ ਸਿੱਖਾਂ ਨੇ ਆਪਣੀ ਰਫਤਾਰ ਤੇਜ ਕਰ ਲਈ। ਰਸਤੇ ਚ ਕੋਈ ਮੁਕਾਮ ਕੋਈ ਟਿਕਾਣਾ ਨਹੀਂ ਕੀਤਾ, ਕਿਤੇ ਰੁਕੇ ਨਹੀਂ। ਬਸ ਇਸੇ ਗੱਲ ਦੀ ਕਾਹਲ ਹੈ ਕਿਤੇ ਦੀਨ ਦੁਨੀਆ ਦੇ ਮਾਲਕ ਸਤਿਗੁਰ ਅੱਗੇ ਨਾ ਤੁਰ ਜਾਣ, ਕਿਉਂਕਿ ਸਤਿਗੁਰ ਵੀ ਬਹੁਤ ਵੱਡੇ ਮਿਸ਼ਨ ਤੇ ਜਾ ਰਹੇ ਨੇ। ਸੰਗਤਾਂ ਚਾਹੁੰਦੀਆਂ ਨੇ ਸਤਿਗੁਰ ਦੀ ਸਾਡੀ ਵਧਾ ਕਰਕੇ ਲੇਟ ਨਾ ਹੋ ਜਾਣ, ਇਸੇ ਕਰਕੇ ਸਿੱਖਾਂ ਨੇ ਰਫਤਾਰ ਫੜ ਲਈ। ਸ਼ਰਮਤ ਭਏ ਜਹੈ ਗਮ ਨੇ ਉਜਾਈ ਦਰਸ ਲਾਲਸਾ ਹਿਰਦੈ ਵਧਾਈ। ਹੁਣ ਮਨ ਵਿਚ ਦਰਸ਼ਨਾਂ ਦੀ ਲਾਲਸਾ ਏ, ਇੱਛਾ ਏ। ਕਹਿੰਦੇ ਸਿੱਖਾਂ ਨੇ ਥਕੇਵਾ ਨੀ ਵੇਖਿਆ, ਥਕਾਵਟ ਨੀ ਵੇਖੀ। ਉਤਸ਼ਾਹ ਇੱਕ ਐਸੀ ਚੀਜ਼ ਹੈ, ਜੇ ਬੰਦਾ ਉਤਸ਼ਾਹਤ ਹੋਵੇ ਤੇ ਨਾ ਥਕਾਵਟ ਹੁੰਦੀ ਤੇ ਨਾ ਨੀਂਦ ਆਉਂਦੀ। ਆਖੋ ਸਤਨਾਮ। ਉਤਸ਼ਾਹ ਹੁੰਦਾ ਕਦੋਂ ਹੈ? ਜਦੋਂ ਪ੍ਰੇਮ ਹੋਵੇ। ਹੌਸਲਾ ਹੋਣਾ ਗੱਲ ਹੋਰ ਹੈ ਤੇ ਉਤਸ਼ਾਹਤ ਹੋਣਾ ਹੋਰ ਹੈ। ਜਦੋਂ ਸੰਗਤਾਂ ਨੂੰ ਉਤਸ਼ਾਹ ਸੀ, ਅਸੀਂ ਆਪਣੇ ਸੱਜਣ ਪਿਆਰੇ ਸਤਿਗੁਰਾਂ ਨੂੰ ਵੇਖਣਾ ਹੈ। ਕਹਿੰਦੇ ਖਿਆਲ ਵੀ ਨੀ ਰਿਹਾ ਗਰਮੀ ਹੈ ਕਿ ਸਰਦੀ ਹੈ, ਨਾ ਕੋਈ ਥਕਾਵਟ ਹੁੰਦੀ ਹੈ। ਇਸਤਰੀ ਪੁਰਖ ਪ੍ਰਿੰਦ ਗਨ ਬਾਲ ਆਵਤ ਚਾਲੇ ਸ਼ਰਮਤ ਵਿਸਾਲ। ਹੁਣ ਸਤਿਗੁਰ ਦੀ ਆਉਣ ਵਾਲੀਆਂ ਸੰਗਤਾਂ ਦੀ ਆਪ ਉਡੀਕ ਕਰ ਰਹੇ ਨੇ। ਰੋਪੜ ਸ਼ਹਿਰ ਦੀਆਂ ਸੰਗਤਾਂ ਇਲਾਕੇ ਦੇ ਪਿੰਡਾਂ ਨੂੰ ਪਤਾ ਲੱਗਿਆ ਵੀ ਅੱਠਵੇਂ ਪਾਤਸ਼ਾਹ ਜੀ ਆਏ ਨੇ, ਲੰਗਰ ਲੈ ਕੇ, ਦੁੱਧ ਲੈ ਕੇ, ਪਦਾਰਥ ਲੈ ਕੇ, ਗੁੜ ਲੈ ਕੇ ਉਹ ਇਲਾਕੇ ਪਿੰਡਾਂ ਦੇ ਲੋਕ ਚੱਲ ਪਏ। ਇੱਕ ਤੇ 2500 ਸਿੱਖਾਂ ਨੇ ਪਿੱਛੋਂ ਆਉਣਾ ਹੈ ਵੀ ਇੱਧਰ ਦੀ ਸੰਗਤਾਂ ਦੀ ਭੀੜ ਹੋ ਗਈ। ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਕਤਾਰਾਂ ਲੱਗੀਆਂ ਨੇ ਤੇ ਜਿਹੜੇ ਹੁਣ ਸਿਪਾਹੀ ਨੇ ਨਾ ਪ੍ਰਬੰਧੇ, ਉਹ ਸੋਚ ਕੇ ਬਹਿ ਗਏ। ਕਹਿੰਦੇ ਜੀ ਆਹ ਹਾਲਾਤ ਰਹੇ, 6 ਮਹੀਨੇ ਦਿੱਲੀ ਨੀ ਪਹੁੰਚਦੇ। ਆਖੋ ਸਤਨਾਮ। ਰਾਜਾ ਜੈ ਸਿੰਘ ਸਵਾਈ ਕਾਲਾ ਹੋਇਆ, ਰੋਜ਼ ਖੱਤ ਤੇ ਖੱਤ ਭੇਜਦਾ ਪਾਤਸ਼ਾਹ ਕਦੋਂ ਆਉਣਗੇ। ਇੱਧਰ ਤੇ ਸਰੇ ਬਹੁਤ ਵੱਡੀ ਹੋ ਰਹੀ ਹੈ, ਇਹਦੀ ਹਾਲਾਤ ਹੀ ਏਦਾਂ ਦੇ ਬਣ ਗਏ ਕਿ ਸਮੇਂ ਦੀ ਸਰਕਾਰ ਉਡੀਕਾਂ ਕਰਦੀ ਥੱਕ ਜਾਏਗੀ। ਗੁਰੂ ਸਾਹਿਬ ਸਾਲ 6 ਮਹੀਨਿਆਂ ਨੂੰ ਪਹੁੰਚਣ, ਕਿਉਂਕਿ ਜਦੋਂ ਵੀ ਤੁਰਦੇ ਨੇ ਕੋਈ ਨਾ ਕੋਈ ਸਿੱਖ ਬੇਨਤੀ ਕਰਦਾ ਹੈ ਸਤਿਗੁਰ ਦੀ, ਇਸ ਕਰਕੇ ਰੁਕ ਜਾਂਦੇ ਨੇ। ਪਤਾ ਉਹਨਾਂ ਨੂੰ ਹੈ ਵੀ ਸਿੱਖਾਂ ਨੂੰ ਪਹਿਲੀ ਵਾਰ ਤੇ ਆਖਰੀ ਵਾਰੀ ਦਰਸ਼ਨ ਹੋਣੇ, ਫੇਰ ਕਿਹੜਾ ਸਰੀਰ ਕਰਕੇ ਮਿਲਣਾ। ਇਸ ਕਰਕੇ ਮੌਕਾ ਅਜਾਈ ਜਾਣ ਨੀ ਦਿੰਦੇ। ਰੱਬ ਮਿਲ ਹਮ ਕੋ ਪਠਿਓ ਅਗਾਰੀ ਦੇਹੋ ਗੁਰ ਧਿਆਤਾ ਧਾਰੀ। ਹੁਣ ਸਤਿਗੁਰਾਂ ਦੇ ਦਰਸ਼ਨ
ਸਿੱਖ ਮੁਲਤਾਨ ਤੋਂ ਤੁਰੇ ਹੋਏ ਨੇ ਪਾਕਿਸਤਾਨ ਤੇ ਬੜੀ ਦੂਰ ਤੋਂ ਚੱਲੀਆਂ ਹੋਈਆਂ ਸੰਗਤਾਂ ਬਸ ਇਸੇ ਦੌੜ ਵਿਚ ਦੌੜੀਆਂ ਫਿਰਦੀਆਂ ਕਿਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਸਾਨੂੰ ਰੋਪੜ ਵੀ ਨਾ ਹੋਣ ਅਸੀਂ ਜਾ ਪਹੁੰਚੀਏ ਤੇ ਪਤਾ ਲੱਗੇ ਗੁਰੂ ਸਾਹਿਬ ਦੀ ਸਵਾਰੀ ਅੱਗੇ ਚਲੇਗੀ ਕਿਤੇ ਪਾਤਸ਼ਾਹ ਸਾਡੇ ਕਰਕੇ ਲੇਟ ਨਾ ਹੋ ਜਾਣ ਕਹਿੰਦੇ ਭਾਵੇਂ ਬੱਚੇ ਸੀ ਬਜ਼ੁਰਗ ਸੀ ਔਰਤਾਂ ਸੀ ਆਪੋ ਆਪਣੇ ਰੱਥ ਛੱਡੇ ਨੇ ਗੱਡੇ ਛੱਡੇ ਨੇ ਉਹ ਭੱਜੇ ਦੌੜੇ ਫਿਰਦੇ ਨੇ ਨਿਜ ਸੰਗਤ ਪਰ ਕਰਨਾ ਕੀਜੈ ਮਗ ਵਿਸਾਲ ਆਏ ਲਖ ਲੀਜੈ ਸਤਿਗੁਰਾਂ ਨੇ ਇਸ ਘੋੜ ਸਵਾਰ ਨੂੰ ਫੇਰ ਮੋੜ ਦਿੱਤਾ ਜਦ ਛੇਤੀ ਜਾ ਕੇ ਸੰਗਤਾਂ ਦੇ ਤਾਂ ਹੀ ਦੱਸ ਗਿਆ ਸੰਗਤਾਂ ਜਲਦੀ ਆ ਜਾਣ ਕਿਉਂਕਿ ਸਾਡੇ ਕੋਲ ਵੀ ਸਮਾਂ ਸੀਮਤ ਹੈ ਵਕਤ ਥੋੜਾ ਹੈ ਕਿਉਂਕਿ ਸਤਿਗੁਰ ਜੀ ਉਸ ਵਕਤ ਨੂੰ ਐਡਜਸਟ ਕਰ ਰਹੇ ਨੇ ਕਿੰਨਾ ਸਮਾਂ ਦਿੱਲੀ ਵਿਚ ਲਾਉਣਾ ਹੈ ਕਿੰਨੀ ਦੇਰ ਬਾਅਦ ਸਰੀਰ ਛੱਡਣਾ ਹੈ ਤੇ ਕਿੰਨੇ ਸਮੇਂ ਵਿਚ ਸਫ਼ਰ ਤੈਅ ਕਰਨਾ ਉਹਤੇ ਸਮਾਂ ਗਿਣਤੀ ਨਹੀਂ ਹੈ ਥੋੜਾ ਹੀ ਹੈ ਇਸ ਕਰਕੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਨੇ ਇਸ ਘੋੜ ਸਵਾਰ ਨੂੰ ਸਿੱਖ ਨੂੰ ਕਿਹਾ ਸੀ 24 ਘੰਟੇ ਰੁਕਣਾ ਜੇ 24 ਘੰਟਿਆਂ ਵਿਚ ਸੰਗਤ ਆ ਗਈ ਤੇ ਗੱਲ ਚੰਗੀ ਹੈ ਜੇ ਨਾ ਪਹੁੰਚੇ ਤੇ ਫਿਰ ਸਾਡਾ ਕਸੂਰ ਕੋਈ ਨੀ ਕਿਉਂਕਿ ਇਲਾਕੇ ਦੀਆਂ ਸੰਗਤਾਂ ਹੋਰ ਵੀ ਬਣੀਆਂ ਇਲਾਕੇ ਦੀਆਂ ਸੰਗਤਾਂ ਇਕੱਠੀਆਂ ਹੋ ਰਹੀਆਂ ਨੇ ਉਹ ਸਮਾਂ ਫਿਰ ਵਧਿਆ ਜਾ ਰਹੇ ਆ ਇਸ ਕਰਕੇ ਰੁਕਾਵਟ ਬਣਦੀ ਹੈ ਜਦ ਤੇ ਮਿਲਿਓ ਜਾਏ ਨਾ ਕਿਉਂ ਘੋੜ ਸਵਾਰ ਨੇ ਆ ਕੇ ਫੇਰ ਬੇਨਤੀ ਕੀਤੀ ਮਹਾਰਾਜ ਸੰਗਤ ਸਿਰਫ 1-2 ਘੰਟਿਆਂ ਦੀ ਦੂਰੀ ਤੇ ਹੈ ਛੇਤੀ ਪੁੱਜ ਜਾਏਗੀ ਸੰਗਤ ਥਕਤ ਜਾਂਚ ਫਿਰ ਰਹੀ ਇਹ ਥੱਕੇ ਟੁੱਟੇ ਠੋਕਰਾਂ ਖਾਂਦੇ ਆਉਣ ਜਾ ਕੇ ਕਹਿ ਦਿਓ ਹੁਣ ਤੇ 24 ਘੰਟੇ ਦੀ ਮੋਹਲਤ ਸੀ ਅਸੀਂ 48 ਘੰਟੇ ਵੀ ਰੁਕ ਜਾਵਾਂਗੇ ਪਰ ਆਓ ਆਰਾਮ ਨਾਲ ਆਖੋ ਸਤਨਾਮ ਕੋਈ ਫਰਕ ਨਹੀਂ ਪੈਂਦਾ ਸਿੱਖ ਬੜੇ ਖੁਸ਼ ਹੋਏ ਵੀ ਸਤਿਗੁਰ ਤੇ ਬੜੇ ਪਰਉਪਕਾਰੀ ਨੇ ਅੰਦਰ ਦਾ ਪ੍ਰੇਮ ਦੇਖਦੇ ਕਿਉਂਕਿ ਸੰਗਤਾਂ ਗੁਰੂ ਸਾਹਿਬ ਨੂੰ ਮਿਲਣ ਵਾਸਤੇ ਦੇਖਣ ਲਈ ਤੜਫ ਰਹੀਆਂ ਨੇ ਅੰਦਰ ਪ੍ਰੇਮ ਹੈ ਤੇ ਪ੍ਰੇਮ ਦੇ ਵਿੱਚ ਉਤਸ਼ਾਹ ਜਾ ਕੇ ਇਸ ਕਰਕੇ ਉਹ ਪਿੱਛੇ ਮੁੜ ਕੇ ਵੇਖਦੇ ਨਹੀਂ ਕਹਿੰਦੇ ਕੁਝ ਸਿੱਖ ਰੋਪੜ ਪਹੁੰਚ ਗਏ ਕਿਉਂਕਿ ਰੋਪੜ ਦੇ ਕਰੀਬ ਆ ਗਏ ਕੁਝ ਦਰਿਆ ਤੇ ਪਹੁੰਚ ਗਏ ਸ੍ਰੀ ਹਰਿ ਕ੍ਰਿਸ਼ਨ ਗੁਰੂ ਕਤ ਦਾਨੀ ਸੰਗਤਾਂ ਦੀ ਭੀੜ ਹੋ ਗਈ ਭਏ ਥਕਤ ਫਿਰ ਤੱਕ ਵਧਾਰੀ ਦੇਤ ਕਾਮਨਾ ਸੰਗਤ ਪਿਆਰੀ ਉਹ ਸੰਗਤ ਸਾਰੀ ਜੋ ਮੁਲਤਾਨ ਦੇ ਦੇਸ਼ ਲੰਮੇ ਚੋਂ ਚੱਲ ਕੇ ਆਈ ਸੀ ਪਹੁੰਚ ਗਈ ਇੱਥੇ ਸਿੱਖ ਥੱਕੇ ਟੁੱਟ ਕੇ ਦਰਸ਼ਨ ਕਰਨਾ ਚਾਹੁੰਦੇ ਨੇ ਸਤਿਗੁਰ ਕਹਿੰਦੇ ਭਾਈ ਇਹਨਾਂ ਨੂੰ ਕਹਿ ਦਿਓ ਆਰਾਮ ਕਰਨ ਤੇ ਇਸ਼ਨਾਨ ਕਰਨ ਬੜੇ ਆਰਾਮ ਨਾਲ ਆਇਓ ਇੰਨਾ ਸਫ਼ਰ ਤੈਅ ਕੀਤਾ ਜੇ ਉਹੀ 5-7 ਮਿੰਟ ਵਿਚ ਧੱਕੇ ਮਾਰ ਕੇ ਦਰਸ਼ਨ ਕੀਤੇ ਤੇ ਗੱਲ ਨਹੀਂ ਬਣਨੀ ਦੀਨ ਦੁਨੀਆ ਦੇ ਮਾਲਕ ਸਤਿਗੁਰਾਂ ਨੇ ਸੰਗਤਾਂ ਨੂੰ ਕਹਿ ਦਿੱਤਾ ਭਾਈ ਸਿੱਖੋ ਤੁਸੀਂ ਕੁਝ ਦੇਰ ਆਰਾਮ ਕਰ ਲਓ ਦੇਵਤਾ ਰੱਖਿਓ ਸੇਵਰ ਮੁਕਾਮ ਬਾਲ ਆਰ ਬਲ ਗੁਣ ਗਨ ਧਾਮ ਜਦੋਂ ਕਹਿੰਦੇ ਸੰਗਤਾਂ ਨੇ ਸਤਿਗੁਰਾਂ ਦੇ ਦੀਦਾਰ ਕੀਤੇ ਵੇਖ ਕੇ ਬੜੇ ਹੈਰਾਨ ਬਾਲਾ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਦੀ ਉਮਰ ਵਿਚ ਬਹੁਤ ਛੋਟੇ ਨੇ ਬੜੀ ਛੋਟੀ ਉਮਰੇ ਗੁਰਤਾ ਗੱਦੀ ਦੇ ਸਿੰਘਾਸਣ ਤੇ ਬੈਠੇ ਹਨ ਅਗਲੇ ਦਿਵਸ ਸੰਗਤਾਂ ਆਈ ਤ੍ਰਿਖਤ ਧੇਨ ਜਨ ਜਲ ਹਿਤ ਧਾਈ ਕਹਿੰਦੇ ਹੁਣ ਸੰਗਤ ਆ ਕੇ ਸਤਿਗੁਰਾਂ ਦੇ ਚਰਨਾਂ ਵਿਚ ਬੈਠਣੀ ਸ਼ੁਰੂ ਹੋ ਗਈ ਸਿੱਖਾਂ ਦੀ ਭੀੜ ਇੰਨੀ ਜਿਆਦਾ ਹੋ ਗਈ ਉਹ ਇੱਕ ਦੂਜੇ ਤੋਂ ਕਾਲੇ ਹੋ ਕੇ ਦਰਸ਼ਨ ਕਰਦੇ ਨੇ ਭਾਵਨਾ ਕੀ ਹੈ ਸਾਨੂੰ ਸਮਾਂ ਜਿਆਦਾ ਮਿਲ ਜਾਏ ਅਸੀਂ ਸਤਿਗੁਰਾਂ ਦੇ ਪਾਸ ਬੈਠ ਕੇ ਕਾਫੀ ਸਮਾਂ ਬਚਨ ਬਲਾਸ ਕਰ ਸਕੀਏ ਬੈਠੇ ਸਤਿਗੁਰ ਲਾਏ ਦੀਵਾਨ ਦਰਸੇ ਸੰਗਤ ਬੰਧਨ ਖਾਨ ਹੁਣ ਸੰਗਤਾਂ ਗੁਰਾਂ ਦੇ ਦੀਦਾਰ ਕਰ ਰਹੀਆਂ ਨੇ ਆਪੋ ਆਪਣੀਆਂ ਭੇਟਾਵਾਂ ਸਿੱਖ ਅਰਪਣ ਕਰਨ ਲੱਗੇ ਮਹਾਰਾਜ ਮੇਰੇ ਵੱਲੋਂ ਆਹ ਵਸਤੂ ਹੈ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਬੜੇ ਪਿਆਰ ਨਾਲ ਵਸਤੂ ਸਵੀਕਾਰ ਕਰਦੇ ਵੀ ਕੋਲ ਰੱਖ ਲੈਂਦੇ ਕਹਿੰਦੇ ਜਾ ਸਿੱਖਾ
ਜੇ ਤੂੰ ਇੰਨੀ ਭਾਵਨਾ ਨਾਲ ਲੈ ਕੇ ਆਇਆ ਗੁਰੂ ਨਾਨਕ ਸਾਹਿਬ ਓਨੀ ਭਾਵਨਾ ਤੇਰੀ ਪੂਰੀ ਕਰਨਗੇ, ਤੂੰ ਸੁਖੀ ਹੋਵੇ। ਨਾਨਕ ਉਪਾਇਨ ਕੋ ਅਰ ਪਾਵੈ ਹੋਏ ਠਾਕੇ ਅਰਦਾਸ ਕਰਾਵੈ। ਜਿਹੜੇ ਦੂਤ ਸਨ ਪ੍ਰਵਾਨੇ ਸੀ, ਵੇਖੋ ਇੱਕ ਤੇ ਸ਼ਰਧਾ ਉਹਨਾਂ ਦੀ ਕੀਰਤਪੁਰ ਸਾਹਿਬ ਦਾ ਮਾਹੌਲ ਵੇਖ ਕੇ ਬਣ ਗਈ, ਪਰ ਜਦੋਂ ਅੱਜ ਸੰਗਤਾਂ ਦਾ ਪਿਆਰ ਵੇਖਿਆ ਤੋ ਆਪਣੇ ਆਪ ਨੂੰ ਵੱਡਿਆਂ ਭਾਗਾਂ ਵਾਲੇ ਸਮਝਣ ਲੱਗ ਗਏ। ਕਹਿੰਦੇ ਸਾਨੂੰ ਤੇ ਅੱਜ ਪਤਾ ਲੱਗਿਆ ਮੱਕੇ ਵਾਲਾ ਖੁਦਾ ਦੇ ਨਾਲ ਹੈ ਸਾਡੇ ਆਖੋ ਸਤ ਨਾਮ। ਅਸੀਂ ਕਿਹੜੇ ਖੁਦਾ ਦੀਆਂ ਗੱਲਾਂ ਕਰਦੇ ਹੋ, ਜਿਹੜਾ ਪ੍ਰਮਾਤਮਾ ਆਪ ਸ੍ਰਿਸ਼ਟੀ ਨੂੰ ਪਾਲਦਾ ਉਹ ਤੇ ਸਾਡੇ ਕੋਲ ਨਹੀਂ। ਉਹ ਆਪਣੇ ਆਪ ਨੂੰ ਇਹਨੇ ਭਾਗਾਂ ਵਾਲੇ ਸਮਝਣ, ਉਹ ਦੂਤਾਂ ਦੇ ਦੂਤ ਸਮਝਣਾ ਬੰਦ ਕਰ ਦਿੱਤਾ, ਸੇਵਾਦਾਰ ਬਣ ਕੇ ਗੁਰੂ ਦਰਬਾਰ ਵਿਚ ਪਹਿਰੇਦਾਰ ਬਣ ਕੇ ਖੜਨ ਲੱਗ ਪਏ। ਆਪ ਕੀ ਮੋਹੇ ਕਾਮਨਾ ਪੂਰੀ ਕੋ ਕਹਿ ਕਰੇ ਬਿਗਨ ਕਨ ਦੂਰੀ। ਕੋਈ ਫਰਕ ਨੀ, ਸਿੱਖ ਜਦੋਂ ਸਤਿਗੁਰਾਂ ਨੂੰ ਮੱਥਾ ਟੇਕਦੇ ਵੇਖਦੇ ਨੇ ਜਿਵੇਂ ਗੁਰੂ ਹਰ ਰਾਏ ਪਾਤਸ਼ਾਹ ਵਰਤ ਰਹੇ ਨੇ ਉਸੇ ਤਰ੍ਹਾਂ ਵਰਤਦੇ। ਕਹਿੰਦੇ ਮਹਾਰਾਜ ਸਾਡੀ ਫਲਾਣੀ ਇੱਛਾ ਪੂਰੀ ਕਰਦੇ ਹੋ, ਉਹਨਾਂ ਦਿਨਾਂ ਚ ਟਾਈਮ ਨਹੀਂ ਸੀ ਲੱਗਦਾ, ਬਚਨ ਕਿਹਾ ਨੀ ਤੇ ਕੰਮ ਹੋਇਆ ਨੀ। ਆਖੋ ਸਤਨਾਮ, ਪਲ ਹੀ ਲੱਗਦੇ ਸੀ ਪਲ। ਜਦੋਂ ਸਤਿਗੁਰਾਂ ਨੇ ਵੇਖਣਾ ਸਿੱਖ ਦੀ ਕਿੰਨੀ ਕੁ ਭਾਵਨਾ ਹੈ, ਉਹਨੀ ਕੁ ਦਾਤ ਵਧਦੇ ਆ। ਕਿਉਂਕਿ ਅੱਜ ਤੇ ਦੌਰ ਕੁਝ ਹੋਰ ਹੈ, ਅੱਜ ਤੇ ਅਸੀਂ ਸਿਰਫ ਮਾਇਆ ਪਿੱਛੇ ਭੱਜੇ ਫਿਰਦੇ ਹਾਂ। ਉਹ ਸਮਾਂ ਸੀ ਲੋਕਾਂ ਕੋਲ ਮਾਇਆ ਵੀ ਬੜੀ ਸੀ, ਧਨ ਵੀ ਬੜਾ ਸੀ, ਬਸ ਇੱਕੋ ਅਰਦਾਸ ਹੁੰਦੀ ਸੀ ਮਹਾਰਾਜ ਮਨ ਸੁਖੀ ਨਹੀਂ, ਅੰਦਰ ਦਾ ਗਿਆਨ ਬਖਸ਼ਦੇ ਹੋ। ਕਹਿ ਸਤਿਗੁਰ ਮੁਝ ਸੁਖ ਦੀਜੀ ਕੋ ਕਹਿ ਮਮ ਤਨ ਧਾਮ ਭਰੀਜੀ। ਪਰ ਸਤਿਗੁਰ ਜੀ ਕਿਸੇ ਨੂੰ ਨਾ ਹੀ ਨਹੀਂ ਕਰਦੇ। ਕਹਿੰਦੇ ਕੋਈ ਕਹਿੰਦਾ ਮਹਾਰਾਜ ਪੁੱਤ ਦੇ ਦਿਓ, ਸਤਿਗੁਰ ਕਹਿੰਦੇ ਹੋ ਜਾਏਗਾ ਭਾਈ। ਗੁਰੂ ਸਾਹਿਬ ਘਰ ਦੇ ਵਿੱਚ ਧਨ ਦੌਲਤ ਨੀ, ਸਤਿਗੁਰ ਕਹਿੰਦੇ ਜਾ ਕੇ ਵੇਖਿਓ ਬਹੁਤ ਦੌਲਤ ਹੈ, ਵੇਖੋ ਤੇ ਸਹੀ ਜਾ ਕੇ। ਬਚਨ ਇਸ ਲਈ ਕਹਿ ਰਹੇ ਨੇ ਮਰਦ ਜਾਣਦੇ ਨੇ, ਇਹਨਾਂ ਸੰਗਤਾਂ ਨੇ ਪਹਿਲੀ ਵਾਰ ਦਰਸ਼ਨ ਕੀਤੇ ਗੁਰਤਾਗਤੀ ਤੋਂ ਬਾਅਦ, ਤੇ ਦਿੱਲੀ ਜਾ ਕੇ ਸਰੀਰ ਕਰਕੇ ਅਸੀਂ ਮੁੜ ਕੇ ਨੀ ਆਉਣਾ। ਤੇ ਸਿੱਖ ਇਹ ਨਾ ਕਹਿ ਦੇਣ ਵੀ ਅਸੀਂ ਕੁਛ ਮੰਗਿਆ ਹੀ ਨੀ, ਬਿਨਾਂ ਮੰਗਿਆ ਹੀ ਸਤਿਗੁਰ ਸਭ ਕੁਛ ਬਖਸ਼ ਰਹੇ ਨੇ। ਕੋ ਕਹਿ ਤਨ ਕੋ ਕਸ਼ਟ ਵਿਦਾਰ ਹੋ ਕੋ ਕਹਿ ਸ਼ਤਰ ਕਾ ਨਿਰਵਾਰ ਹੋ। ਬੜੇ ਆ ਕੇ ਕਹਿੰਦੇ ਮਰਦ ਸਾਡੇ ਤੇ ਦੁਸ਼ਮਣ ਤੰਗ ਕਰਦੇ ਨੇ, ਮਰਦ ਕਹਿੰਦੇ ਕੋਈ ਨੀ ਭਾਈ ਹਟ ਜਾਣ। ਕੋਈ ਕਹਿੰਦਾ ਸਤਿਗੁਰੂ ਜੀ ਦੁੱਖ ਬੜੇ ਨੇ, ਅੱਗੋ ਪਾਤਸ਼ਾਹ ਕਹਿੰਦੇ ਸੇਵਾ ਕਰਿਆ ਕਰ, ਸਿਮਰਨ ਕਰਿਆ ਕਰ ਸਿੱਖਾ, ਦੁੱਖ ਹਟ ਜਾਣਗੇ, ਦੂਜਿਆਂ ਨੂੰ ਦੁੱਖ ਦੇਣੇ ਬੰਦ ਕਰਦੇ। ਆਖੋ ਸਤਨਾਮ, ਅਸੀਂ ਦੁਖੀ ਕਿਉਂ ਆ? ਇਹੀ ਕਾਰਨ ਆ ਨਾ, ਅਸੀਂ ਆਪਣੇ ਦਿੱਤੇ ਹੋਏ ਦੁੱਖ ਨਹੀਂ ਦੇਖਦੇ। ਅਸੀਂ ਕਿਸੇ ਨੂੰ ਕਿੰਨਾ ਪਰੇਸ਼ਾਨ ਕੀਤਾ, ਕਿੰਨਾ ਦੁਖੀ ਕੀਤਾ, ਦੂਜੇ ਨੂੰ ਕਹਿ ਦੇਣਾ ਇਹਨੇ ਸਾਨੂੰ ਦੁੱਖ ਦਿੱਤੇ। ਸਤਿਗੁਰਾਂ ਦਾ ਇਹ ਬਚਨ ਕਹਿੰਦੇ ਬੜਾ ਕੀਮਤੀ ਸੀ। ਮਰਦ ਕਹਿੰਦੇ ਭਾਈ ਸਿੱਖੋ, ਦੂਜੇ ਨੂੰ ਦੁੱਖ ਦੇਣਾ ਤੇ ਸਤਾਉਣਾ ਬੰਦ ਕਰ ਦਿਓ, ਜੀਵਨ ਸੁਖੀ ਹੋ ਜਾਏਗਾ। ਅਨਕ ਕਾਮਨਾ ਇਸ ਤੇ ਆਦ ਜਾਚਤ ਗੁਰ ਤੇ ਉਰ ਅਹਿਲਾਦ। ਹੁਣ ਬੜੀਆਂ ਕਾਮਨਾਵਾਂ ਸਿੱਖ ਮੰਗਦੇ ਨੇ, ਕਈ ਤਰ੍ਹਾਂ ਦੇ ਸਿੱਖ ਨੇ, ਕਈ ਤੇ ਵਿਚਾਰੇ ਪਦਾਰਥਾਂ ਤੱਕ ਹੀ ਸੀਮਤ ਹੁੰਦੇ, ਕਈਆਂ ਦੀ ਭਾਵਨਾ ਹੁੰਦੀ ਵੀ ਆਪਾਂ ਦੁਨਿਆਵੀ ਚੀਜ਼ਾਂ ਨਹੀਂ ਮੰਗਣੀਆਂ। ਗੁਰੂ ਕੋਲ ਆ ਕੇ ਅੰਦਰ ਦੇ ਸੁਖ ਮੰਗਣੇ ਨੇ, ਮਨ ਸੁਖੀ ਹੋਵੇ, ਬੰਦਗੀ ਵਿਚ ਚਿੱਤ ਲੱਗੇ, ਜੀਵਨ ਸਫਲਾ ਹੋ ਜੇ। ਧਰ ਧਰ ਹਿਰਦੈ ਕਾਮਨਾ ਜੈਸੀ ਦਰਸੇ ਸਤਿਗੁਰ ਪੂਰੇ ਤੈਸੀ। ਕਵੀ ਜੀ ਕਹਿੰਦੇ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਦਾ ਦਰਬਾਰ ਤੇ ਸ਼ੀਸ਼ੇ ਵਰਗਾ, ਸ਼ੀਸ਼ੇ ਵਿਚ ਜਿਹੋ ਜਾ ਮੂੰਹ ਬਣਾ ਕੇ ਵੇਖੋਗੇ ਉਹਨੇ ਉਹੋ ਜੀ ਸ਼ਕਲ ਵਿਖਾ ਦੇਣੀ। ਮੂੰਹ ਕਾਲਾ ਕੀਤਾ ਤੇ ਕਾਲਾ ਹੀ ਦੇਖਣਾ ਹੈ, ਮੂੰਹ ਸਵੱਛ ਹੋਏਗਾ ਤੇ ਸਵੱਛ ਵਿਖਾਏਗਾ। ਕਹਿੰਦੇ ਜਿਹੋ ਜੀ ਕੋਈ ਕਾਮਨਾ ਕਰਕੇ ਆਉਂਦਾ ਸਤਿਗੁਰ ਪੂਰੀ ਕਰੀ ਜਾਂਦੇ। ਤੇ ਸਿੱਖ ਸੰਗਤਾਂ ਵੀ ਖੁਸ਼ ਬੜੀਆਂ ਨੇ ਜਿਨ੍ਹਾਂ ਨੂੰ ਆਤਮਕ ਸੁੱਖ ਮਿਲ ਜਾੜ। ਗੁਰਸਿੱਖੀ ਨੇ ਹਮੇਸ਼ਾ ਆਤਮਕ ਸੁੱਖਾਂ ਦੀ ਗੱਲ ਕੀਤੀ ਆ, ਦੁਨਿਆਵੀ ਸੁੱਖ ਤੇ ਰਾਜਿਆਂ ਮਹਾਰਾਜਿਆਂ ਕੋਲ ਵੀ, ਪਾਪੀਆਂ ਕੋਲ ਵੀ ਤੇ ਪੁੰਨੀਆਂ ਕੋਲ ਵੀ ਨੇ, ਇਹ ਬਰਾਬਰ ਹੁੰਦੇ ਨੇ। ਸਤਿਨਾਮ ਕਹੋ ਜਾਚਤ ਕੋਈ ਪਦ ਪੰਕਜ ਪ੍ਰੇਮੀ ਉਰ ਜੋਈ। ਕੋਈ ਗੁਰੂ ਦੇ ਚਰਨਾਂ ਦੀ ਪ੍ਰੀਤ ਮੰਗਦਾ, ਕੋਈ ਸਤਿਗੁਰਾਂ ਤੋਂ ਨਾਮ ਦੀ ਦਾਤ ਮੰਗਦਾ, ਪਰ ਮਰਜ ਖਾਲੀ ਕਿਸੇ ਨੂੰ ਜਾਣ ਨਹੀਂ ਦਿੰਦੇ। ਕਹਿੰਦੇ ਦਿਲ ਖੋਲ ਕੇ ਗੁਰੂ ਘਰ ਦਾ ਨਾਂ ਸਦਾ ਵਰਤ ਆ ਨਾ, ਤੇ ਸਦਾ ਦੀ ਤਰ੍ਹਾਂ ਸਤਿਗੁਰ ਅੱਜ ਵਰਤ ਰਹੇ ਨੇ। ਕਹਿੰਦੇ ਜਿੰਨੇ ਵੀ ਸੰਗਤ ਆਈ 2500 ਦਾ 2500 ਸਿੱਖ ਖੁਸ਼ ਹੋ ਗਿਆ। ਕਹਿੰਦੇ ਮਹਾਰਾਜ ਦਰਸ਼ਨ ਕਰਕੇ ਅੱਜ ਅੰਦਰ ਦੀ ਤਸੱਲੀ ਹੋ ਗਈ। ਆਖੋ ਸਤਨਾਮ, ਮਨ ਖੁਸ਼ ਹੈ। ਤੇ ਸਤਿਗੁਰ ਇਹ ਬਚਨ ਕਹਿੰਦੇ ਸਿੱਖੋ ਜਦੋਂ ਸਾਡੇ ਦਰਸ਼ਨਾਂ ਦੀ ਲੋੜ ਹੋਵੇ ਨਾ, ਬਹੁਤੀ ਆਉਣ ਦੀ ਲੋੜ ਨਹੀਂ, ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਿਓ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿਚ, ਤੇ ਅਰਦਾਸ ਵਿਚ ਹੀ ਸਾਡੇ ਦੀਦਾਰ ਹੋਇਆ ਕਰਨਗੇ। ਐਸੇ ਵਚਨ ਸਤਿਗੁਰ ਜੀ ਅੱਜ ਬੜੇ ਪਿਆਰ ਵਿਚ ਖੁਸ਼ੀ ਵਿਚ ਆ ਕੇ ਸੰਗਤਾਂ ਨੂੰ ਕਰ ਰਹੇ ਨੇ। ਸ੍ਰੀ ਹਰਿ ਕ੍ਰਿਸ਼ਨ ਕਿਰਪਾ ਜੁਤ ਦੇਖ
ਦਾਸਨ ਬਾਂਛਤ ਦੇਹ ਅਸ਼ੇਖ। ਹੁਣ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਕੋਲ ਬੈਠੇ ਬੈਠੇ ਜਿਹੜੇ ਦੂਤ ਸੀ ਨਾ ਪਰਵਾਨਾ ਰਾਜਾ ਜੈ ਸਿੰਘ ਸਵਾਈ ਦਾ, ਉਹਦੇ ਮਨ ਚ ਵੀ ਫੁਰਨਾ ਬਣ ਗਿਆ, ਮਨਾ ਮੇਰਿਆ ਤੇਰੇ ਕੋਲ ਰੱਬ ਦਾ ਦਿੱਤਾ ਸਾਰਾ ਕੁਝ ਹੈ ਪਰ ਅੰਦਰ ਦਾ ਸਕੂਨ ਤੇਰੇ ਕੋਲ ਵੀ ਨਹੀਂ। ਹੱਥ ਜੋੜ ਕੇ ਖੜਾ ਹੋ ਗਿਆ, ਕਹਿੰਦਾ ਮਹਾਰਾਜ ਇੱਕ ਮਹੀਨਾ ਹੀ ਹੋ ਚੱਲਿਆ, ਮੈਂ ਆਪ ਜੀ ਦੇ ਕੋਲ ਰਹਿ ਕੇ ਵੀ ਉੱਲੂ ਦੀ ਨਿਆਈ ਖਾਲੀ ਹੋ ਰਿਹਾ, ਬਸ ਉਹੀ ਰਾਜੇ ਮਹਾਰਾਜੇ ਦੀਆਂ ਗੱਲਾਂ ਉਧਰ ਦੀਆਂ ਇਧਰ ਤੇ ਇਧਰ ਦੀਆਂ ਉਧਰ ਕਰਦਾ ਰਿਹਾ। ਪਰ ਸਤਿਗੁਰ ਜੀ ਮੈਂ ਅੱਜ ਤੁਹਾਨੂੰ ਪਛਾਣਿਆ, ਮੇਰੇ ਰਾਜੇ ਜੈ ਸਿੰਘ ਸਵਾਈ ਨੇ ਤੇ ਬੜੀ ਦੇਰ ਪਹਿਲਾਂ ਹੀ ਪਛਾਣ ਲਿਆ ਸੀ। ਮਹਾਰਾਜ ਕਹਿੰਦੇ ਮੰਗ, ਕਹਿੰਦਾ ਸਤਿਗੁਰ ਜੀ ਬਸ ਕਿਰਪਾ ਕਰਕੇ ਆਪਣੇ ਦਰ ਦੀ ਸਿੱਖੀ ਦੇ ਦਿਓ। ਆਖੋ ਸਤਨਾਮ। ਗੁਰੂ ਸਾਹਿਬ ਪੁੱਛਦੇ ਕਹਿੰਦੇ ਸਿੱਖੀ ਕਿਉਂ ਮੰਗਦਾ, ਕੁਝ ਹੋਰ ਮੰਗ ਲੈਂਦਾ ਅੰਦਰ ਦੇ ਸੁੱਖ? ਕਹਿੰਦਾ ਸਤਿਗੁਰ ਜੀ ਜਿਹਨੇ ਤੇ ਮੰਗ ਲਈਆਂ ਦੁਨਿਆਵੀ ਵਸਤੂਆਂ ਉਹਨੂੰ ਤੇ ਮਿਲਣੀਆਂ ਵਸਤੂਆਂ ਨੇ, ਜਿਹਨੇ ਤੇਰੀ ਮੰਗ ਲਈ ਸਿੱਖੀ ਉਹਦੇ ਕੋਲ ਤੂੰ ਵੀ ਹੈ ਤੇ ਸੰਸਾਰ ਦੇ ਸੁੱਖ ਵੀ ਉਹਦੇ ਅੱਗੇ ਪਿੱਛੇ ਹਨ। ਆਖੋ ਸਤਨਾਮ। ਇਹ ਅੰਦਰ ਦੇ ਖਿਆਲ ਸੀ ਉਹਦੇ ਜੋ ਸੱਚੇ ਸੀ, ਜਿਹੜਾ ਗੁਰੂ ਦਾ ਸਿੱਖ ਬਣ ਗਿਆ, ਸਿੱਖ ਬਣ ਕੇ ਜਿਹਨੇ ਗੁਰੂ ਦੇ ਬਚਨ ਮੰਨ ਲਏ, ਸਤਿਗੁਰ ਦੇ ਅਨੁਸਾਰ ਜੀਵਨ ਢਾਲ ਲਿਆ, ਉਹਨੂੰ ਕਮੀ ਕਾਹਦੀ ਹੈ? ਉਹ ਤੇ ਆਤਮਕ ਤੌਰ ਤੇ ਵੀ ਸੁਖੀ ਹੁੰਦਾ ਏ। ਜਥਾ ਜੋਗ ਦਿਨੋ ਸਿਰ ਪਾਏ ਪ੍ਰਸਾਦ ਧਰੇ ਉਰ ਭਾਈ। ਹੁਣ ਸੰਗਤਾਂ ਨੂੰ ਸਤਿਗੁਰਾਂ ਨੇ ਵਿਦਾ ਕੀਤਾ, ਕਹਿੰਦੇ ਸਿੱਖੋ ਤੁਸੀਂ ਜਾਓ ਭਾਈ, ਅਸੀਂ ਫੇਰ ਜਾਣਾ। ਇਹ ਸੰਗਤ ਦਾ ਸਤਿਕਾਰ ਹੈ, ਜੇ ਸੰਗਤ ਬੈਠੀ ਹੋਵੇ ਤੇ ਗੁਰੂ ਸਾਹਿਬ ਉੱਠ ਕੇ ਤੁਰ ਜਾਣ, ਫਰਕ ਤੇ ਕੋਈ ਨੀ ਪੈਣਾ। ਪਰ ਸਤਿਗੁਰ ਮਹਿਸੂਸ ਕਰਦੇ ਨੇ ਸੰਗਤ ਰੱਬ ਰੂਪ ਹੈ, ਸੰਗਤਾਂ ਨੂੰ ਪਿਆਰ ਦੀਆਂ ਭੇਟਾਵਾਂ ਦੇ ਦੇ ਕੇ ਸਤਿਗੁਰਾਂ ਨੇ ਵਿਦਾਇਗੀ ਦਿੱਤੀ। ਸਿੱਖ ਨਮਸਕਾਰਾਂ ਕਰਕੇ ਰੋਪੜ ਤੋਂ ਵਾਪਸ ਹੋਣ ਲੱਗੇ ਨੇ। ਸੰਗਤ ਬਿਰਦਾ ਕੀਨ ਸਮਦਾਓ ਸਾਦਰ ਸਭ ਕੋ ਰੱਖ ਕਰ ਪਾਊ। ਹੁਣ ਸਤਿਗੁਰ ਜੀ ਤੇ ਰੋਪੜ ਪੰਜਾਬ ਦੇ ਵਿਚ ਦੇ, ਪੰਜਾਬ ਦੀਆਂ ਜਿੰਨੀਆਂ ਸੰਗਤਾਂ ਸੀ ਕੀਰਤਪੁਰ ਸਾਹਿਬ ਜਾਣ ਵਾਲੀਆਂ ਸਾਰੀਆਂ ਡਾਇਵਰਟ ਹੋ ਗਈਆਂ, ਕਾਲੀ ਪਈ ਹੋਈ ਹੈ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦਿੱਲੀ ਚੱਲੇ ਨੇ, ਸਤਿਗੁਰ ਦਿੱਲੀ ਜਾ ਰਹੇ, ਪਤਾ ਨੀ ਮਰਦ ਨੇ ਫਿਰ ਕਦੋਂ ਆਉਣਾ। ਹੁਣ ਭਾਗਾਂ ਵਾਲਾ ਸਮਾਂ ਆਪਾਂ ਅੱਗੇ ਹੋ ਕੇ ਦਰਸ਼ਨ ਕਰੀਏ। ਕਹਿੰਦੇ ਅਜੇ ਸਤਿਗੁਰਾਂ ਨੇ ਇਹਨਾਂ ਸੰਗਤਾਂ ਨੂੰ ਵਿਦਾਇਗੀ ਦਿੱਤੀ ਹੈ ਤੇ ਉਧਰੋਂ ਸੰਗਤ ਹੋਰ ਆ ਗਈ। ਰਾਜਾ ਜੈ ਸਿੰਘ ਸਵਾਈ ਦਾ ਦੂਤ ਤੇ ਬੜਾ ਖੁਸ਼ ਹੈ, ਕਹਿੰਦਾ ਜਿਹੜੇ ਦਿਨ ਲੰਘਦੇ ਸਤ ਸੰਗਤ ਤੇ ਲੰਘ ਹੀ ਰਹੇ ਨੇ ਨਾ, ਉੱਥੇ ਤੇ ਰਾਜਿਆਂ ਦੀ ਚਾਕਰੀ ਕਰਨੀ ਪੈਂਦੀ, ਇੱਥੇ ਚਾਕਰੀ ਦੀ ਲੋੜ ਕੋਈ ਨੀ। ਪਰ ਜਿਹੜੇ ਨਾਲ ਦੂਤ ਸੀ ਉਹ ਬੜੇ ਦੁਖੀ ਹੋ ਕੇ ਕਹਿੰਦੇ ਇੱਕ ਮਹੀਨਾ ਹੋ ਗਿਆ ਤੁਰਿਆ ਨੂੰ, ਜੇ ਆਹੀ ਹਾਲਾਤ ਰਹੇ ਦਿੱਲੀ ਪਹੁੰਚਦਿਆਂ ਸਾਲ ਲੱਗ ਜਾਣਾ ਤੇ 12 ਮਹੀਨੇ ਹੋ ਗਏ ਤਨਖਾਹ ਵੀ ਨੀ ਮਿਲੀ। ਆਖੋ ਸਤਨਾਮ। ਤਨਖਾਹ ਵੀ ਨੀ ਮਿਲਣੀ 12 ਮਹੀਨਿਆਂ ਤੋਂ, ਤਨਖਾਹ ਮਿਲੇਗੀ ਉਦੋਂ ਜਦੋਂ ਬਾਦਸ਼ਾਹ ਕੋਲ ਪਹੁੰਚਾਂਗੇ। ਉਹ ਸਿਪਾਹੀ ਪਰੇਸ਼ਾਨ ਹੁੰਦੇ ਨੇ, ਆਪ ਗੁਰ ਪੂਰਬ ਮੁਖ ਕੀਨਾ ਪਹੁੰਚਣ ਹਿਤ ਪੁਰ ਮਾਰਗ ਦੀਨਾ। ਪਰ ਸਤਿਗੁਰਾਂ ਨੇ ਇੱਥੋਂ ਤਿਆਰੀ ਕਰ ਲਈ, ਸਿੱਖਾਂ ਨੂੰ ਹੁਕਮ ਕੀਤਾ ਚਲੋ ਸੰਗਤ ਜੀ ਚੱਲੀਏ। ਹੁਣ ਸੰਗਤ ਦਾ ਉਤਸ਼ਾਹ ਇੰਨਾ ਜ਼ਿਆਦਾ ਸੀ, ਸਿੱਖ ਗੁਰੂ ਸਾਹਿਬ ਦੇ ਨਾਲ ਤੁਰ ਜਾਣਾ ਚਾਹੁੰਦੇ ਸੀ ਦਿੱਲੀ। ਮਰਦ ਨੇ ਵੇਖਿਆ ਸੰਗਤਾਂ ਨੂੰ ਰੋਕਿਆ ਕਿਵੇਂ ਜਾਵੇ, ਕਿਉਂਕਿ ਸੰਗਤ ਤੇ ਸਾਰੀ ਦਿੱਲੀ ਜਾਣ ਵਾਸਤੇ ਤਿਆਰ ਹੋਈ ਹੈ, ਸਿੱਖਾਂ ਦੇ ਘਰਾਂ ਚ ਕੰਮ ਕਾਜ ਵੀ ਹੁੰਦੇ ਨੇ। ਮਰਦ ਨੇ ਕਈ ਸਿੱਖਾਂ ਨੂੰ ਕਿਹਾ ਸਿੱਖੋ ਤੁਸੀਂ ਘਰ ਬਹਿ ਕੇ ਨਾਮ ਜਪੋ, ਸੇਵਾ ਕਰੋ, ਸਿਮਰਨ ਕਰੋ, ਇੱਡੀ ਦੂਰ ਸਫ਼ਰ ਚ ਕੀ ਕਰਨ ਜਾਣਾ ਹੈ, ਇਹ ਤੇ ਪੂਰਬ ਦਾ ਇਲਾਕਾ ਏ। ਜਿਸ ਦਿਨ ਰਮਨ ਗਏ ਅਗਾਰੀ ਕਿੰਨਹੋ ਸੇਵਰ ਦਿਸਾ ਸੁਖ ਭਾਰੀ। ਇੱਥੋਂ ਚੱਲੇ ਸਤਿਗੁਰ, ਅਗਲਾ ਦਿਨ ਹੋਇਆ ਸਵੇਰ ਨੂੰ ਚੱਲੇ ਨੇ। ਕਹਿੰਦੇ ਦੁਪਹਿਰ ਦਾ ਸਮਾਂ ਪਾਸ ਕੀਤਾ ਤੇ ਜਾ ਕੇ ਸਤਿਗੁਰਾਂ ਨੇ ਟਿਕਾਣਾ ਕੀਤਾ। ਉਹ ਟਿਕਾਣਾ ਕਿਹੜਾ? ਅਗਲਾ ਪਿੰਡ ਕਢੂਆ ਜ਼ਿਲ੍ਹਾ ਰੋਪੜ, ਇਸ ਇਲਾਕੇ ਵਿੱਚ ਸਤਿਗੁਰਾਂ ਨੇ ਅਸਥਾਨ ਕੀਤਾ ਗੁਰਦੁਆਰਾ ਮੰਜੀ ਸਾਹਿਬ, ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਰੋਕੇ ਨਗਰ ਢੂਏ ਦੇ ਵਿੱਚ, ਕਿਉਂਕਿ ਇਹ ਉਹ ਨਗਰ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਕੋਲ ਸਿੱਖ ਆਉਂਦੇ ਸੀ, ਇੱਥੋਂ ਸ਼ਸਤਰ ਬਣਾ ਕੇ ਲੈ ਕੇ ਜਾਂਦੇ ਸੀ। ਅੱਜ ਵੀ ਸਰਬ ਲੋਧੀ ਜੇ ਖੇਡ ਦੀ ਗੱਲ ਕਰੀਏ ਤੇ ਸਰਬ ਲੋਧੇ ਜਿੰਨੇ ਭਾਂਡੇ ਤਿਆਰ ਹੋਣੇ, ਜਿੰਨੇ ਸ਼ਸਤਰ ਬਣਦੇ ਨੇ ਪਿੰਡ ਘੜੂਏ ਤੋਂ ਬਣਦੇ ਨੇ, ਜਿਸ ਖੰਡੇ ਬਾਟੇ ਨਾਲ ਦਸ਼ਮੇਸ਼ ਪਿਤਾ ਨੇ ਅੰਮ੍ਰਿਤ ਤਿਆਰ ਕੀਤਾ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਿੱਖਾਂ ਦੇ ਪਰਿਵਾਰਾਂ ਦੇ ਵਿੱਚ ਉਹ ਪਰਿਵਾਰ ਨਗਰ ਘੜੂਏ ਚੋ ਇਹ ਬਰਤਨ ਬਣਾ ਕੇ ਲੈ ਕੇ ਗਏ ਸੀ। ਉਹ ਖੰਡਾ ਬਾਟਾ ਜੋ ਅੱਜ ਵੀ ਅਨੰਦਪੁਰ ਸਾਹਿਬ ਸੁਭਾਏ ਮਾਨ ਹੈ, ਇਸ ਨਗਰ ਦੀ ਦੇਣ ਸੀ। ਇੱਥੇ ਸਤਿਗੁਰ ਉੱਠੇ, ਪਿੰਡ ਘੜੂਏ ਦੀਆਂ ਸੰਗਤਾਂ ਨੂੰ ਪਤਾ ਲੱਗਿਆ ਪਾਤਸ਼ਾਹ ਦੀ ਅਚਰ ਚੇਤ ਆਏ ਨੇ, ਬਸ ਚਾ ਚੜ ਗਿਆ। ਖਾਨ ਪਾਨ ਕਰ ਸੁਭਤੇ ਸਭ ਭਈ ਪ੍ਰਭਾਤ ਤਿਆਰ ਦੇ ਕਮ। ਹੁਣ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅੱਜ ਦੀ ਰਾਤ ਇੱਥੇ ਗੁਜ਼ਾਰੀ, ਕਿਉਂਕਿ ਸ਼ਾਮ ਦਾ ਵੇਲਾ ਹੋ ਗਿਆ, ਪੰਗੂ ਪਨਾਤਾਂ ਲਾਉਂਦੇ ਹਨੇਰਾ ਹੋ ਗਿਆ, ਰੋਸ਼ਨੀ ਦਾ ਪ੍ਰਬੰਧ ਕੀਤਾ ਗਿਆ, ਸਵੇਰ ਹੁੰਦੇ ਅੰਮ੍ਰਿਤ ਵੇਲੇ ਸਤਿਗੁਰ ਜਾਗੇ। ਉਸ ਸਮੇਂ ਦੇ ਵਿੱਚ ਸਾਰਾ ਇਲਾਕਾ ਪਿੰਡ ਦਾ ਜੰਗਲ ਦਾ ਸੀਗਾ, ਇਲਾਕਾ ਜੰਗਲ,
ਅੰਮ੍ਰਿਤ ਵੇਲੇ ਉੱਠ ਕੇ ਸਿੱਖਾਂ ਨੇ ਆਸਾ ਜੀ ਕੀ ਵਾਰ ਦਾ ਕੀਰਤਨ ਕੀਤਾ, ਸਤਿਗੁਰ ਦਰਬਾਰ ਵਿੱਚ ਸੱਜ ਗਏ। ਮਾਰਗ ਚਲੇ ਜਾਏ ਸਮਤਾਈ, ਜਗ ਗੁਰ ਗੋਬਿੰਦ ਜਿਤ ਜਾਈ। ਸਤਿਗੁਰਾਂ ਦੇ ਬਾਰੇ ਜਿਉਂ ਜਿਉਂ ਇਲਾਕੇ ਵਿੱਚ ਪਤਾ ਲੱਗਦਾ, ਤਿਉਂ ਤਿਉਂ ਪਿੰਡਾਂ ਦੇ ਲੋਕਾਂ ਨੂੰ ਭਜਣਾ ਪੈ ਗਈਆਂ। ਤਬੜੇ ਆਉਂਦੇ ਨੇ ਲੋਕ ਵੀ ਗੁਰੂ ਸਾਹਿਬ ਕਿਤੇ ਲੰਘ ਨਾ ਜਾਣ, ਇੱਥੇ ਕੱਲੇ ਸਿੱਖ ਨਹੀਂ ਸੀ, ਹਿੰਦੂ ਕੀ ਮੁਸਲਮਾਨ ਕੀ ਹਰ ਤਬਕਾ ਗੁਰੂ ਘਰ ਨਾਲ ਪ੍ਰੇਮ ਕਰਦਾ ਸੀ। ਜਦੋਂ ਪਤਾ ਲੱਗੇ ਵੀ ਸਤਿਗੁਰੂ ਜੀ ਆਏ ਹੋਏ ਨੇ, ਆਪ ਮੁਹਾਰੇ ਕੰਮ ਕਾਜ ਛੱਡ ਕੇ ਦੌੜੇ ਜਾਂਦੇ, ਕਹਿੰਦੇ ਗੁਰੂ ਸਾਹਿਬ ਜੀ ਦੇ ਦੀਦਾਰ ਕਰ ਲਈਏ, ਅੱਜ ਭਾਗਾਂ ਨਾਲ ਹੋਣ ਲੱਗੇ ਨੇ। ਇਸ ਦਿਨ ਪੁਨਹੇ ਸਿੱਖ ਕੁਛ ਆਏ, ਬੰਦਨ ਪਾਏ ਨਪਾਕ ਸੁਣਾਏ। ਅੱਜ ਜਦੋਂ ਸਤਿਗੁਰਾਂ ਨੇ ਪਿੰਡ ਘੜੂਏ ਤੋਂ ਜਾਣ ਵਾਸਤੇ ਤਿਆਰੀ ਕੀਤੀ ਨਾ, ਆਸਾ ਜੀ ਦੀ ਵਾਰ ਦਰਬਾਰ ਤੋਂ ਬਾਅਦ ਕਿੰਨੇ ਨੂੰ ਪੰਜ ਘੋੜ ਸਵਾਰ ਆ ਗਏ, ਪੰਜੇ ਦਿਸ਼ਾਵਾਂ ਤੋਂ ਚਾਰੇ ਦਿਸ਼ਾਵਾਂ ਆ ਕੇ ਮੱਥਾ ਟੇਕਿਆ, ਚਰਨਾਂ ਚ ਬੇਨਤੀ ਕੀਤੀ, ਕਹਿੰਦੇ ਮਹਾਰਾਜ ਬੇਨਤੀ ਹੈ। ਹੁਣ ਜਾਣਦੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਵੀ ਸੀ ਵੀ ਇਹ ਬੇਨਤੀਆਂ ਸਾਨੂੰ ਸਿਰਫ ਅੰਬਾਲੇ ਦਾ ਕੀ ਹੋਣੀਆਂ। ਉਤੋਂ ਬਾਅਦ ਪੰਜੋਕਰਾ ਸਾਹਿਬ ਜਾ ਕੇ ਸਤਿਗੁਰਾਂ ਨੇ ਇਹ ਸਰੀਰ ਨੂੰ ਬੰਦ ਕਰ ਦੇਣਾ ਵੀ ਸਾਨੂੰ ਕੋਈ ਮਿਲਣ ਵਾਸਤੇ ਨਾ ਆਵੇ। ਉਤੋਂ ਪਹਿਲਾਂ ਪੰਜਾਬ ਦੀਆਂ ਸੰਗਤਾਂ ਦੇ ਨਾਲ ਸਤਿਗੁਰ ਜੀ ਮਿਲਵਰਤਨ ਕਰਦੇ ਨੇ। ਕਾਬਲ ਅਰ ਪਸ਼ੋਰ ਕਸ਼ਮੀਰ ਇਤਿਆਦਿਕ ਦੇਸ਼ਨ ਨਰ ਪੀਰ। ਇਹ ਸੰਗਤ ਕਿੱਥੋਂ ਆ ਰਹੀ ਸੀ? ਕਾਬਲ, ਕਧਾਰ, ਪਸ਼ੌਰ ਅਤੇ ਕਸ਼ਮੀਰ। ਕਾਬਲ ਤੇ ਕਧਾਰ ਇਹ ਸਾਰਾ ਅਫਗਾਨਿਸਤਾਨ ਨਾਲ ਲੱਗ ਗਿਆ। ਇਸ ਇਲਾਕੇ ਦੀ ਸੰਗਤ ਬੜੀ ਦੂਰੋਂ ਦੂਰੋਂ ਆਉਂਦੀ ਸੀ, ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੂਰੇ ਵਰਲਡ ਦਾ ਗੇੜਾ ਲਾਇਆ। ਪੂਰੇ ਵਰਲਡ ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਗਏ, ਉਸ ਇਲਾਕੇ ਤੋਂ ਸੰਗਤਾਂ ਗੁਰੂ ਘਰ ਨਾਲ ਜੁੜੀਆਂ ਹੋਈਆਂ ਸਨ। ਜਦੋਂ ਘੋੜ ਸਵਾਰਾਂ ਨੇ ਬੇਨਤੀ ਕੀਤੀ, ਸਿੱਖ ਕਹਿੰਦੇ ਮਹਾਰਾਜ ਸੰਗਤ ਬੜੀ ਦੂਰ ਤੋਂ ਆ ਰਹੀ ਹੈ, ਜੇ ਆਪ ਜੀ ਚਲੇ ਗਏ ਤੇ ਮਨ ਨੂੰ ਠੇਸ ਵੱਜੇਗੀ ਵੀ ਅਸੀਂ 6-6 ਮਹੀਨੇ ਤੋਂ ਸਫ਼ਰ ਕਰਦੇ ਆ, ਗੁਰੂ ਸਾਹਿਬ ਦੇ ਦੀਦਾਰ ਸਾਨੂੰ ਕਿਉਂ ਨੀ ਦਿੰਦੇ? ਸੰਗਤ ਆਵਤ ਕਈ ਹਜ਼ਾਰ, ਦਰਸ਼ਨ ਰਾਵਰ ਜਾਹੇ ਅੰਦਾਰ। ਪੁੱਛਦੇ ਨੇ ਮਹਾਰਾਜ ਭਾਈ ਸੰਗਤ ਕਿੰਨੀ ਕ ਹੈ? ਉਹ ਜਿਹੜੇ ਦੂਤ ਆਏ ਸੀ ਨਾ, ਅੰਦਾਜ਼ੇ ਨਾਲ ਦੱਸਦੇ ਨੇ, ਕਹਿੰਦੇ ਮਹਾਰਾਜ ਗਿਣਤੀ ਹੋਏਗੀ 8 ਤੋਂ ਲੈ ਕੇ 10 ਹਜ਼ਾਰ। ਸੈਂਕੜੇ ਸੰਗੜੇ ਨੀ, ਹਜ਼ਾਰਾਂ ਦੀ ਗਿਣਤੀ ਹੈ। ਹੁਣ ਇੰਨਿਆਂ ਨੂੰ ਸਾਂਭਣਾ ਚੱਕਰਵਰਤੀ ਹੋ ਕੇ ਗੁਰੂ ਘਰ ਹੀ ਸੰਭਾਲ ਸਕਦਾ ਸੀ। ਅੱਜ ਦੇ ਸਮੇਂ ਚ ਵੀ ਜੇ ਦੁਨੀਆਂ ਤੇ ਵੀ ਆਫ਼ਤ ਆ ਗਈ ਨਾ, ਇੰਨਾ ਮਾਣ ਨਾਲ ਕਹਿ ਸਕਦੇ ਆ ਸਿੱਖ ਕੌਮ ਵਿਸ਼ਵ ਦਾ ਪੇਟ ਭਰ ਸਕਦੀ ਆ, ਖੁਦ ਸਤਨਾਮ ਸਾਰੇ ਸੰਸਾਰ ਦਾ। ਜਿੰਨਾ ਮਰਜ਼ੀ ਵਕਤ ਹੋਵੇ, ਜਿੰਨੀ ਮਰਜ਼ੀ ਭੀੜ ਹੋਵੇ, ਧਰਮ ਸਾਰੇ ਚੰਗੇ ਨੇ, ਪਰ ਆਮ ਧਰਮਾਂ ਦੇ ਵਿੱਚ ਸਰਬੱਤ ਦਾ ਭਲਾ ਨਹੀਂ ਮੰਗਿਆ ਜਾਂਦਾ। ਇਹ ਕੁਝ ਸਿੱਖ ਕਿਉਂ ਕਰਦੇ ਨੇ? ਕਿਉਂਕਿ ਸਿੱਖ ਦੀ ਰੋਜ਼ ਅਰਦਾਸ ਹੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਤੇ ਸਰਬੱਤ ਦਾ ਭਲਾ, ਪਿਆਸਿਆਂ ਨੂੰ ਪਾਣੀ, ਭੁੱਖਿਆਂ ਨੂੰ ਭੋਜਨ, ਲੋੜਵੰਦਾਂ ਦੀ ਸਹਾਇਤਾ ਕਰਨੀ। ਲਾਗਵ ਕਰਤ ਪੰਥ ਮਹਿ ਆਵਤ, ਸੁਣੀ ਤੁਮਾਰੀ ਸੁਧ ਉਤ ਜਾਵਤ। ਸਤਿਗੁਰ ਜੀ ਅਸੀਂ ਤੇ ਕੀਰਤਪੁਰ ਸਾਹਿਬ ਨੂੰ ਆਉਂਦੇ ਸੀ, ਰਸਤੇ ਦੇ ਵਿੱਚ ਪਤਾ ਲੱਗਿਆ ਪਿੰਡਾਂ ਦੀਆਂ ਸੰਗਤਾਂ ਤੋਂ ਜੋ ਵਾਪਸ ਜਾ ਰਹੀਆਂ ਵੀ ਸੱਜੇ ਪਾਤਸ਼ਾਹ ਇਸ ਪਾਸੇ ਨੂੰ ਗਏ ਨੇ। ਮਰਜ ਉਸੇ ਪਾਸੇ ਤੋਂ ਸੰਗਤ ਕੋਰਟੀ, ਕਹਿੰਦੇ ਕੋਈ ਗੱਲ ਨੀ, ਜੇ ਮਰਜ ਨਾ ਮਿਲੇ ਅਸੀਂ ਦਿੱਲੀ ਵੀ ਪਹੁੰਚ ਜਾਵਾਂਗੇ। ਪਿਆਰ ਵਾਲਿਆਂ ਵਾਸਤੇ ਨਾ ਸਫ਼ਰ ਹੁੰਦੇ, ਅਦਭੁਤ ਦੀਆਂ ਮੰਜ਼ਲਾਂ ਹੁੰਦੀਆਂ। ਉਹ ਜਿਨ੍ਹਾਂ ਦੇ ਅੰਦਰ ਪ੍ਰੇਮ ਹੋਵੇ ਉਹ ਹਰ ਰਾਹ ਸਫ਼ਰ ਕਰ ਜਾਂਦੇ ਆ, ਖੁਦ ਸਤਨਾਮ। ਜਿਨ੍ਹਾਂ ਦੇ ਮਨ ਵਿੱਚ ਪ੍ਰੇਮ ਨਾ ਹੋਵੇ, ਘਰ ਦੇ ਨਾਲ ਗੁਰੂ ਘਰ ਬਣਿਆ ਹੁੰਦਾ, ਮੱਥਾ ਟੇਕਣ ਦੀ ਜ਼ਰੂਰਤ ਨਹੀਂ ਹੁੰਦੀ। ਜਿਨ੍ਹਾਂ ਵਿੱਚ ਪ੍ਰੇਮ ਹੋਵੇ, 20-25-30-30 ਕਿਲੋਮੀਟਰ ਤੇ ਬੈਠੇ ਵੀ ਉਹ ਸਤਸੰਗ ਸੁਣਨ ਆਉਂਦੇ ਨੇ ਤੇ ਜਾਂਦੇ ਨੇ, ਪ੍ਰੇਮ ਦੀ ਗੱਲ। ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਨੇ ਉਸੇ ਵੇਲੇ ਕਿਹਾ, ਸਿੱਖੋ ਰੁਕ ਜਾਓ ਭਾਈ, ਸੰਗਤ ਬਹੁਤ ਆ ਰਹੀ ਹੈ, ਇਸੇ ਨਗਰ ਦੇ ਵਿੱਚ 1-2 ਦਿਨ ਵਾਸਾ ਕਰੀਏ। ਗਿਆਤੇ ਮਾਰਗ ਚਲਹਿ ਵਿਸਾਲਾ, 1 ਦਿਨ ਟੇਕੋ ਮਿਲਹਿ ਤੁਮਨਾਲਾ। ਗੁਰੂ ਸਾਹਿਬ ਦੇ ਸੰਗਤਾਂ ਨੇ ਉਹਨਾਂ ਘੋੜ ਸਵਾਰਾਂ ਬੇਨਤੀ ਕੀਤੀ, ਮਤ ਸਿਰਫ 1 ਦਿਨ ਦੇ ਦਿਓ, 1 ਦਿਨ ਬਾਅਦ ਨਹੀਂ ਮੰਗਦੇ, ਆਪ ਜੀ ਦਾ ਸਮਾਂ ਬੜਾ ਕੀਮਤੀ ਹੈ। ਹੱਸ ਕੇ ਮਾਰਗ ਘੜੂਏ ਨਗਰ ਵਿੱਚ ਬੈਠੇ ਸਿੱਖਾਂ ਨੂੰ ਕਹਿੰਦੇ, ਠੀਕ ਹੈ ਭਾਈ 1 ਦਿਨ ਦੇ ਦਿੱਤਾ, ਸੰਗਤ ਦੀ ਬੇਨਤੀ ਹੈ, ਪ੍ਰਵਾਦ ਹੈ। ਉਸ ਪਿੰਡ ਦੇ ਲੋਕ ਸਤਿਗੁਰਾਂ ਦੇ ਪਾਸ ਬੈਠੇ ਨੇ, ਸੋਹਣੇ ਸ਼ਸਤਰ ਭੇਟਾ ਕਰਦੇ, ਮਰਜ ਸਾਡੇ ਘਰ ਚਰਨ ਪਾ ਦਿਓ, ਸਾਡੇ ਪਾ ਦਿਓ। ਇਹ ਨਗਰ ਤੇ ਪੁਸ਼ਤਾਂ ਤੋਂ ਹੀ ਗੁਰੂ ਘਰ ਨਾਲ ਜੁੜੇ ਹੈ, ਨਗਰ ਘੜੂਆ ਪਹਿਲੇ ਦਿਨ ਤੋਂ। ਤੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਕੇ ਇੱਥੋਂ ਦੇ ਲੁਹਾਰ ਸਿੱਖਾਂ ਨੂੰ ਮਿਲੇ, ਕਿਉਂਕਿ ਜ਼ਿਆਦਾਤਰ ਲੁਹਾਰ ਲੋਕ ਰਹਿੰਦੇ, ਬੜੇ ਪਿਆਰ ਦੇ ਵਚਨ ਵਿਲਾਸ ਹੋਏ। ਸ਼ਾਮ ਦਾ ਵੇਲਾ ਹੋਇਆ, ਸੁਦਰ ਦੇ ਪਾਠ ਤੋਂ ਬਾਅਦ ਦੀਵਾਨ ਸਦਿਆ ਮਰਦ ਨੇ ਉਪਦੇਸ਼ ਬਖਸ਼ਿਆ, ਕਿਉਂਕਿ ਇਸੇ ਨਗਰ ਵਿੱਚ ਵੀ 7 ਵੇ ਤੇ 8 ਵੇ ਪਾਤਸ਼ਾਹ ਜੀ ਦਾ ਗੁਰੂ ਘਰ ਇਕੱਠਾ, ਇੱਕੋ ਥਾਂ ਤੇ ਟਿਕਾਣੇ ਕਰਦੇ ਸੀ ਸਾਰੇ।
ਅੱਜ ਬਚਨ ਬਲਾ ਸੋਏ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੀ ਕਥਾ ਸੁਣਾਈ ਗਈ। ਅੰਮ੍ਰਿਤ ਵੇਲੇ ਜਦੋਂ ਸਤਿਗੁਰ ਦਰਬਾਰ ਵਿੱਚ ਬੈਠੇ ਸੰਗਤਾਂ ਪੁੱਜਣ ਲੱਗੀਆਂ, ਕਿਤੇ 100 ਦਾ ਜਥਾ, ਕਿਤੇ 200 ਦਾ, ਕਿਤੇ 1000 ਦਾ, ਕਿਤੇ 1500 ਦਾ, ਹੁਣ ਇੰਨੀਆਂ ਸੰਗਤਾਂ ਕੱਲੇ ਮੱਥੇ ਟੇਕਣ ਦੀ ਗੱਲ ਨਹੀਂ, ਲੰਗਰ ਵੀ ਛਕਾਉਣਾ, ਹਰ ਪ੍ਰਕਾਰ ਦੀ ਸੇਵਾ ਵੀ ਕਰਨੀ ਪੈਣੀ ਹੈ। ਕਹਿੰਦੇ ਪਿੰਡਾਂ ਦੀਆਂ ਸੰਗਤਾਂ ਨੇ ਲੰਗਰ ਲਾ ਦੇਣਾ, ਤਾਂ ਕਿ ਸਤਿਗੁਰਾਂ ਦੇ ਨਾਲ ਵੀ ਤੇ ਫੌਜ ਬੜੀ ਸੀ। ਕਹਿੰਦੇ ਭੱਜ ਭੱਜ ਸੇਵਾ ਕਰਦੇ ਨੇ, ਸੰਗਤਾਂ ਨੂੰ ਸੰਭਾਲਦੇ ਨੇ। ਸੁਣ ਸਤਿਗੁਰ ਮੁਨ ਕੀਨ ਕਮਾਨੋ, ਲੱਖ ਸੰਗਤ ਕੋ ਪ੍ਰੇਮ ਪ੍ਰਮਾਨੋ। ਹੁਣ ਸਤਿਗੁਰ ਰੁਕੇ ਕਿਉਂ ਹੋਏ ਨੇ? ਕਵੀ ਜੀ ਕਹਿੰਦੇ ਸਿਰਫ ਇੱਕ ਪ੍ਰੇਮ ਦੇ ਵੱਸ ਹੋ ਗਈ, ਪ੍ਰੇਮ ਦੇ ਵਰਨਾ ਕੋਈ ਮਜਬੂਰੀ ਨਹੀਂ। ਸੰਗਤ ਦਾ ਪ੍ਰੇਮ ਦੇਖ ਕੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੇ ਆਪਣਾ ਆਪ ਰੋਕ ਲਿਆ। ਦੂਤ ਬੇਨਤੀ ਕਰਦਾ, ਕਹਿੰਦਾ ਮਹਾਰਾਜ ਆਪਾਂ ਅਜੇ ਗਿਣਤੀ ਦੇ 30 ਕਿਲੋਮੀਟਰ ਚੱਲੇ ਹੋਵਾਂਗੇ ਤੇ 2 ਥਾਂ ਤੇ ਟਿਕਾਣਾ ਹੋ ਗਿਆ, ਤੇ ਟਿਕਾਣਾ ਵੀ 4-4 ਦਿਨ ਦਾ। ਦਿੱਲੀ ਤੇ ਇੱਥੋਂ 250 ਕਿਲੋਮੀਟਰ ਦੂਰ ਦੇ ਕਦੋਂ ਪਹੁੰਚਾਂਗੇ? ਸਤਿਗੁਰ ਹੱਸ ਕੇ ਕਹਿੰਦੇ ਭਾਈ ਜਿੰਨਾ ਸਮਾਂ ਗੁਰੂ ਨਾਨਕ ਸਾਹਿਬ ਨੂੰ ਭਾਉਂਦਾ ਉਨਾ ਸਮਾਂ ਹੀ ਲੱਗਣਾ, ਸਤਨਾਮ ਅਸੀਂ ਛੇਤੀ ਜਾ ਕੇ ਜਾ ਨਹੀਂ ਸਕਦੇ ਤੇ ਛੇਤੀ ਤੋਂ ਪਹਿਲਾਂ ਪਹੁੰਚ ਨਹੀਂ ਸਕਦੇ। ਜੋ ਹੋਏਗਾ ਉਹਦੀ ਰਜਾ ਵਿੱਚ ਹੋਏਗਾ, ਤੁਸੀਂ ਖੁਸ਼ ਰਹੋ। ਪ੍ਰਵਾਨਾ ਲੈ ਕੇ ਬਾਦਸ਼ਾਹ ਨੂੰ ਭੇਜ ਦਿਓ ਕਿ ਅਸੀਂ ਚੱਲੇ ਹੋਏ ਆ, ਬਸ ਉਡੀਕ ਕਰੋ। ਭਰਤ ਪ੍ਰਤੀਸ਼ਨ ਦਰਸ਼ਨ ਦੇਣ ਕਰੁਣਾ ਭਰੇ ਰਸੀਲੇ ਨੈਣ। ਰਾਜਾ ਜੈ ਸਿੰਘ ਸਵਾਰੀ ਰੋਜ਼ ਕੜਾ ਪ੍ਰਸ਼ਾਦੀ ਦੇਗ ਬਣਾ ਕੇ ਵੰਡਦਾ, ਮੂੰਹ ਮਿੱਠਾ ਕਰਾਉਂਦਾ ਸਾਰਿਆਂ ਦਾ, ਪੁੱਛਦੇ ਕਹਿੰਦੇ ਰਾਜਾ ਤੈਨੂੰ ਕੀ ਹੋਇਆ? ਕਹਿੰਦਾ ਬਸ ਮੈਨੂੰ ਤੇ ਚਾਈ ਬੜਾ ਚੜਿਆ, ਸਤਿਗੁਰ ਆ ਰਹੇ। ਇੰਨੇ ਨੂੰ ਖਤ ਪਹੁੰਚ ਗਿਆ, ਖਤ ਚ ਲਿਖਿਆ ਗੁਰੂ ਸਾਹਿਬ ਇੱਕ ਮਹੀਨਾ ਲੇਟ ਆਉਣਗੇ। ਫਿਰ ਖਤ ਭੇਜਿਆ ਉੱਥੇ ਤਾਂ ਵੇਖਿਓ ਕਿਤੇ ਹੁਣ ਗੱਲ ਮਹੀਨੇ ਤੇ ਆ ਗਈ, ਕਿਤੇ ਇਹ ਨਾ ਹੋ ਜਾਵੇ ਹੁਣ ਸਾਲ ਨੂੰ ਆਉਣਗੇ। ਆਖੋ ਸਤਨਾਮ, ਕਹਿੰਦੇ ਤਿਆਰੀ ਬੜੀ ਕੀਤੀ ਹੋਈ। ਉਧਰ ਬਾਬਾ ਰਾਮ ਰਾਏ ਵੀ ਸੂਹਾ ਲਿਆ ਕਰੇ ਰਾਜਾ ਜੈ ਸਿੰਘ ਸਵਾਈ ਦੇ ਸਾਥੀਆਂ ਤੋਂ ਕਿ ਆ ਰਹੇ ਨੇ ਗੁਰੂ ਸਾਹਿਬ ਕੋ ਡਰ ਡੁਰ ਗਏ ਰਸਤੇ ਚ। ਤੇ ਉਹ ਕਹਿੰਦਾ ਸੂਹ ਲੈ ਕੇ ਰੱਖਿਓ, ਮੇਰਾ ਛੋਟਾ ਭਰਾ ਦਿੱਲੀ ਤੁਰਦਾ ਤੁਰਦਾ ਕਿਤੇ ਲਾਹੌਰ ਨਾ ਪਹੁੰਚ ਜੇ। ਆਖੋ ਸਤਨਾਮ, ਟਿਚਰਾ ਕਰਦਾ ਉਹ ਮਖੌਲ ਕਰਦਾ ਏ। ਦੇਵਸ ਆਗਲੇ ਸਤ ਸੰਗਤ ਆਈ, ਗਾਵੇ ਸ਼ਬਦ ਪ੍ਰੇਮ ਲਿਖਾਈ। ਹੁਣ ਲੰਗਰ ਕੜੂਏ ਵਜਿਆ ਜੀ, ਆਖਰੀ ਦਿਨ ਸਤਿਗੁਰਾਂ ਦਾ, ਪਰ ਜੇ ਤੂੰ ਜਾਣਾ ਚਾਹੁੰਦੇ ਨੇ ਇਹਨੇ ਨੂੰ, ਸੰਗਤਾਂ ਸਾਰੀਆਂ ਆਉਣ ਲੱਗ ਪਈਆਂ, ਕੀਰਤਨ ਕਰਦੀਆਂ, ਸਿਰ ਸੰਗਤਾਂ ਆਉਂਦੀਆਂ ਨੇ, ਗੁਰੂ ਸਾਹਿਬ ਦੇ ਦੀਦਾਰ ਹੋ ਰਹੇ ਨੇ। ਮਰਦ ਦੀ ਬੜੀ ਛੋਟੀ ਉਮਰ ਹੈ, ਬਾਲ ਉਮਰ ਵਿੱਚ ਨੇ, 5-6 ਸਾਲ ਦੀ ਉਮਰ ਹੁੰਦੀ ਹੈ। ਇਸ ਉਮਰ ਦੇ ਬੱਚੇ ਦੀ ਮਿੱਟੀ ਵਿੱਚ ਖੇਡਦੇ, ਬਿਲਕੁਲ ਛੋਟੇ ਹੁੰਦੇ, ਪਰ ਗੁਰੂ ਸਾਹਿਬ ਇੰਨੀਆਂ ਸੰਗਤਾਂ ਨੂੰ ਅਟੈਂਡ ਕਰ ਰਹੇ, ਨਾ ਪਰੇਸ਼ਾਨ ਹੋਏ ਨਾ ਦੁਖੀ ਹੋਏ। ਤੁਸੀਂ ਛੋਟੇ ਜਿਹੇ ਬੱਚੇ ਨੂੰ 8 ਸਾਲ ਦੀ ਗੱਲ ਕਰ ਲਓ, ਜੇ ਉਹ 6 ਸਾਲ ਦੀ ਬਹੁਤ ਛੋਟੀ, 8 ਸਾਲ ਦੇ ਬੱਚੇ ਕੋਲ ਤੁਸੀਂ 2 ਬੰਦੇ ਰਹਿ ਜੇ 2 ਘੰਟੇ, ਐਵੇਂ ਕਿਹੜੀ ਡੇਟ ਹੋ ਜਾਏਗਾ ਆਖੀ ਦਾ? ਚਲੋ ਭਾਜੋ ਮੇਰੇ ਕੋਲ ਨਹੀਂ ਬਹਿ ਸਕਦੇ, ਮੈਂ ਨਹੀਂ ਰਹਿਣਾ। ਪਰ ਸਤਿਗੁਰ ਅੰਦਰ ਜੋਤ ਸਨ, 5-6 ਸਾਲ ਦੀ ਉਮਰ ਵਿੱਚ ਵੀ ਸਤਿਗੁਰ ਦੀ ਹਜ਼ਾਰਾਂ ਸੰਗਤਾਂ ਵਿੱਚ ਘਿਰੇ ਰਹਿੰਦੇ ਨੇ ਤੇ ਬਚਨ ਵੀ ਵੱਡੇ, ਛੋਟੀ ਤਾਂਗੀ ਹੋਇਆ। ਕਹਿੰਦੇ ਜਿਹੋ ਜੀ ਕੋਈ ਵੱਡੀ ਗੱਲ ਕਰਦਾ ਵੈਸਾ ਜਵਾਬ ਦਿੰਦੇ ਨੇ। ਵਜਹਿ ਮਰਦੰਗ ਸਤਾਰ ਸਤਾਰੀ, ਪਾਏ ਰਾਗ ਤੁਨ ਹੋਜ ਉਚਾਰੀ। ਜਦੋਂ ਸੰਗਤਾਂ ਆਉਂਦੀਆਂ, ਕਦੇ ਪੂਰਬ ਪੱਛਮ ਉੱਤਰ ਦੱਖਣ ਇਲਾਕੇ ਦੇ ਚਾਰੇ ਪਾਸੇ, ਕੋਈ ਖੇਤਾਂ ਚ ਤੁਰੇ ਆਉਂਦਾ, ਕੋਈ ਪਗਡੰਡੀਆਂ ਤੋਂ ਕੀਰਤਨ ਕਰਦੇ ਸ਼ਬਦ ਗਾਉਂਦੇ। ਅੱਜ ਵਾਲਾ ਕੰਮ ਨਹੀਂ ਸੀ, ਗੁਰੂ ਘਰ ਆਉਂਦੇ ਵੀ ਲੋਕਾਂ ਦੇ ਕੱਪੜੇ ਲਾਉਣੇ ਆ, ਚੁਗਲੀਆਂ ਕਰਦੀਆਂ। ਉਹਨਾਂ ਸਮਿਆਂ ਵਿੱਚ ਗੁਰੂ ਘਰੇ ਆਉਂਦੇ ਤੇ ਗੁਰੂ ਘਰ ਤੋਂ ਜਾਂਦੇ ਸੀ, ਬੰਦਗੀ ਕਰਦੇ ਸੀ, ਕਿਉਂਕਿ ਸਤਸੰਗ ਦੇ ਵਿੱਚ ਆਈ ਦਾ ਹੀ ਚੰਗੇ ਕੰਮ ਕਮਾਉਣ ਵਾਸਤੇ ਹੈ। ਜੇ ਬੰਦਾ ਸਤਸੰਗ ਵੀ ਕਰਦਾ ਹੋਵੇ ਤੇ ਦੁਨੀਆਂ ਦੇ ਮਾੜੇ ਕੰਮ ਵੀ ਕਰੀ ਜਾਏ, ਕੋਈ ਲਾਭ ਨਹੀਂ। ਜਿੰਨਾ ਕੁ ਪੁੱਲ ਕਮਾਉਂਦਾ ਤੇ ਦੁੱਗਣਾ ਪਾਪ ਸਿਰ ਚੁੱਕ ਲੈਂਦਾ। ਸਤਨਾਮ, ਉਹਦੇ ਪਾਪਾਂ ਦਾ ਭਾਗੀਦਾਰ ਬਣ ਜਾਂਦਾ, ਧਰਮ ਕਮਾਉਂਦਾ ਵੀ ਮਾੜੇ ਕਰਮ ਕਰੇ। ਹੁਣ ਉਹ ਸਮੇਂ ਦੀਆਂ ਸੰਗਤਾਂ ਗੁਰੂ ਸਾਹਿਬ ਦਾ ਉਪਦੇਸ਼ ਸੁਣ ਕੇ ਮੰਨਦੀਆਂ ਸੀ ਤੇ ਸਿੱਖ ਆ ਕੇ ਵਧੇ ਇੱਥੇ ਬਣਾਉਂਦੇ ਨੇ, ਪਰ ਇੱਥੇ ਚਰਨਾਂ ਚ ਅਰਦਾਸਾਂ ਕਰਦੇ ਨੇ। ਅੱਜ ਵੀ ਸਤਿਗੁਰ ਪੁੱਛਦੇ ਨੇ ਕੋਈ ਕਾਮਨਾ ਦੱਸੋਗੇ ਤੇ ਸਾਰੀ ਸੰਗਤ ਕਹਿੰਦੀ ਮਹਾਰਾਜ ਕੋਈ ਕਾਮਨਾ ਨਹੀਂ, ਬਸ ਨਾਮ ਦੀ ਦਾਤ ਬਖਸ਼ੋ। ਸਤਿਗੁਰ ਬੈਠੇ ਲਾਏ ਦੀਵਾਨ, ਝੋਲਤ ਝੰਡਾ ਚਮਕ ਮਹਾਨ। ਅੱਜ ਸਤਿਗੁਰ ਜਿੱਥੇ ਬੈਠਦੇ ਨੇ ਉੱਥੇ ਝੰਡਾ ਵੱਢਿਆ ਜਾਂਦਾ ਤੇ ਸ਼ਾਮ ਸਾਹਿਬ ਇੱਕ ਤਰ੍ਹਾਂ, ਤੁਹਾਨੂੰ ਪਤਾ ਲੱਗੇ ਸੰਗਤਾਂ ਨੂੰ ਗੁਰੂ ਸਾਹਿਬ ਇੱਥੇ ਨੇ, ਸਰਕਾਰੀ ਆਸੇ ਪਾਸੇ ਖੜੇ, ਜਿਹੜੇ ਬਾਡੀ ਗਾਰਡ ਖੜੇ ਹੁੰਦੇ ਸੂਹ ਲੈਣ ਵਾਸਤੇ ਨੀ,
ਉਹਦੇ ਬਸ ਅੱਖਾਂ ਖੋਲ ਕੇ ਮਰਜ ਨੂੰ ਤੱਕਦੇ ਰਹਿੰਦੇ, ਰੱਜਦੇ ਹੀ ਨੀ ਦਰਸ਼ਨ ਕਰ ਕਰਕੇ। ਹੁਣ ਸੰਗਤਾਂ ਨੂੰ ਅੱਜ ਸਤਿਗੁਰਾਂ ਨੇ ਆਪ ਉਪਦੇਸ਼ ਬਖਸ਼ਿਆ, ਆਪਣੀ ਅਸਨਾ ਤੋਂ ਬਚਨ ਸੁਣਾਏ। ਚਮਰ ਬਰਾਵਤ ਚਾਰ ਚੰਦੂਆ ਬਾਜਤ ਨੋਬਤ ਚਾਦਰ ਨੰਦੂਆ। ਹੁਣ ਦਰਬਾਰ ਤੋਂ ਬਾਹਰ ਨਗਾਰਾ ਵੱਜਦਾ, ਸਤਿਗੁਰਾਂ ਦੇ ਸੀਸ ਤੇ ਚੌਰ ਸਾਹਿਬ ਢੁੱਲਦਾ ਤੇ ਉਹਦੇ ਸ਼ਮਿਆਨੇ ਲੱਗੇ, ਚਾਨਣੀ ਲੱਗੀ ਹੈ। ਵੱਡਾ ਸਿੰਘਾਸਨ ਸੰਗਤਾਂ ਨੇ ਲਾਇਆ, ਕਹਿੰਦੇ ਹਜ਼ਾਰਾਂ ਵਿੱਚ ਬੈਠੇ ਆ ਵੀ ਸਤਿਗੁਰ ਜੀ ਸਿੰਘਾਸਨ ਤੇ ਬੜੀ ਸੋਹਣੀ ਦਿਸਦੇ, ਛੋਟਾ ਜਿਹਾ ਸਰੂਪ ਹੈ, ਚੰਦ ਵਾਂਗ ਟਹਿਕਦੇ ਨੇ। ਹਰ ਪਲ ਲੱਗੇ ਉਪਾਏ ਨਿਰਿੰਦ ਦਰਬ ਜਝਾਇਓ ਭਇਓ ਬਿਲੰਦ। ਕਹਿੰਦੇ ਬੜੀ ਮਾਇਆ ਦੇ ਢੇਰ ਸਤਿਗੁਰਾਂ ਦੇ ਚਰਨਾਂ ਵਿੱਚ ਲੱਗ ਪਏ। ਮਹਾਰਾਜ ਹੱਸ ਕੇ ਕਹਿੰਦੇ ਸਿੱਖੋ ਆਪਾਂ ਇੰਨੀ ਮਾਇਆ ਕੀ ਕਰਨੀ ਹੈ, ਭਾਈ ਲੋੜਵੰਦਾਂ ਨੂੰ ਵੰਡ ਦਿਓ, ਨਗਰ ਵਾਲਿਆਂ ਨੂੰ ਦੇ ਦਿਓ, ਧਰਮਸ਼ਾਲਾ ਬਣਾ ਲੈਣਗੇ। ਆਸ ਜੋਰ ਅਰਦਾਸ ਕਰਨ ਤੇ ਨਿਜ ਨਿਜ ਕਾਮਨ ਸਗਲ ਕਹੰਤੇ। ਸਤਿਗੁਰਾਂ ਥੋੜੀ ਅਵਤਾਰ ਤੇਜ ਕੀਤੀ ਅੱਜ ਦਾ ਹੀ ਦਿਨ ਸੀ, ਸਿੱਖ ਅਰਦਾਸਾਂ ਕਰ ਕਰ ਬੇਨਤੀਆਂ ਕਰਦੇ ਨੇ, ਮਹਾਰਾਜ ਦੀ ਸੰਗਤ ਕਿੱਥੋਂ ਆਈ ਹੈ, ਕੱਲੇ ਕੱਲੇ ਦੀ ਅਰਦਾਸ ਵੀ ਹੁਣ ਕਰ ਸਕਦਾ। ਹੁਣ ਜਥੇਬੰਦੀ ਦੀ ਅਰਦਾਸ ਸੁਣਦੀ ਹੈ ਕਿਉਂਕਿ ਹਜ਼ਾਰਾਂ ਹੀ ਨੇ, 10,000 ਤੇ ਪਿੱਛੋਂ ਆਇਆ, ਬਾਕੀ ਸੰਗਤਾਂ ਇਸ ਇਲਾਕੇ ਦੀਆਂ ਹੁੰਦੀਆਂ। ਕਹਿੰਦੇ ਸਿੱਖ ਇਕੱਠੇ ਹੋਵੋ, ਕਤਾਰਾਂ ਬਣਾ ਕੇ ਮੱਥਾ ਟੇਕਦੇ ਨੇ, ਪਰ ਗੁਰੂ ਹਰਿਕ੍ਰਿਸ਼ਨ ਮਹਾਰਾਜ ਸਵੇਰ ਤੋਂ ਸ਼ਾਮ ਤੱਕ ਇੱਕ ਦਿਨ ਵਿੱਚ 15,000 ਸਿੱਖਾਂ ਨੂੰ ਭੁਗਤਾ ਰਹੇ ਨੇ, ਇੰਨੀ ਛੋਟੀ ਉਮਰ ਦੇ ਵਿੱਚ ਏਡੇ ਵੱਡੇ ਕਾਰਜ ਕਰਦੇ ਨੇ। ਜਥਾ ਜੋਗ ਸਤ ਗੁਰ ਸਭ ਕਈ ਸੰਗਤ ਕੋ ਵਿਦਾਇਗੀ ਦਈ। ਇੱਥੇ ਵੀ ਸਤਿਗੁਰਾਂ ਨੇ ਸੰਗਤਾਂ ਨੂੰ ਵਿਦਾਇਗੀ ਦਿੱਤੀ, ਸਿੱਖ ਗੁਰ ਭਾਈ ਅੱਜ ਦੀ ਰਾਤ ਮਰਦ ਨੇ ਬਤੀਤ ਕੀਤੀ, ਅੰਮ੍ਰਿਤ ਵੇਲਾ ਹੋਇਆ, ਹੁਕਮ ਕੀਤਾ ਭਾਈ ਨਗਾਰੇ ਵਜਾ ਦਿਓ, ਪਾਲਕੀ ਨੂੰ ਸਲੋਹ ਰੱਖਿਓ, ਤਾਂ ਜੋ ਆਪਾਂ ਜਾਂਦੇ ਜਾਂਦੇ ਸੰਗਤਾਂ ਨੂੰ ਮਿਲ ਸਕੀਏ ਤੇ ਸਮਾਂ ਖਰਾਬ ਨਾ ਹੋਵੇ। ਹੁਣ ਤੇ ਛੇਤੀ ਚੱਲੋ। ਅਪਰ ਕਹੋ ਕਹਿ ਲਗ ਵਿਵਹਾਰ ਸਤਿਗੁਰ ਅਰਸਿ ਕੇ ਅਨਕੀ ਕਾਰ। ਇਹਦੀਆਂ ਸੰਗਤਾਂ ਇਕੱਠੀਆਂ ਹੋ ਗਈਆਂ, ਕਹਿਣ ਲੱਗੇ ਮਹਾਰਾਜ ਦਰਸ਼ਨ ਕਦੋਂ ਹੋਣਗੇ। ਹੱਸ ਕੇ ਕਹਿੰਦੇ ਜਾਂ ਬਸਵੇ ਸਰੂਪਾਂ ਚ ਜਾਂ ਫਿਰ ਨੌਵੇਂ ਰੂਪਾਂ ਚ ਆਖੋ ਸਤਨਾਮ, ਆਉਂਦੇ ਜਾਂਦੇ ਕਦੇ ਦਰਸ਼ਨ ਦੇ ਜਾਵਾਂਗੇ, ਸਿੱਖੋ ਤੁਸੀਂ ਫਿਕਰ ਨਾ ਕਰੋ। ਸਤਿਗੁਰ ਮਾਰਗ ਚੱਲ ਪਰੇ ਇੱਕ ਦੋਏ ਦਿਵਸ ਅਗਾਰੀ ਤੁਰੇ। ਇੱਕੋ ਸਤਿਗੁਰ ਜੀ ਚੱਲੇ ਲਗਾਤਾਰ, ਇੱਕ ਦਿਨ ਚੱਲਦੇ ਰਹੇ, ਫੇਰ ਟਿਕਾਣਾ ਇੱਕ ਥਾਂ ਤੇ ਕੀਤਾ, ਉੱਥੋਂ ਫੇਰ ਚੱਲ ਪਏ। ਕਹਿੰਦੇ ਚੱਲਦਿਆਂ ਚੱਲਦਿਆਂ ਕੀਰਤਪੁਰ ਤੋਂ ਨਿਕਲਿਆ 7 ਦਿਨ ਹੋ ਗਏ, ਗੁਰੂ ਸਾਹਿਬ ਇਸ ਇਲਾਕੇ ਨੂੰ ਚੀਰਦੇ ਜਾ ਰਹੇ ਕਿ ਸੰਗਤਾਂ ਨਾਲ ਮੇਲ ਮਿਲਾਪ ਵੀ ਹੁੰਦਾ, ਪਰ ਰਫਤਾਰ ਤੇਜ ਕੀਤੀ ਹੋਈ ਹੈ, ਸਫ਼ਰ ਬੜਾ ਲੰਮੇਰਾ ਆਏ। ਚਲਤ ਚਲਤ ਆਏ ਤਿਸ ਥਾਏ ਜਹਿ ਪਿੰਜੋਖਰਾ ਗ੍ਰਾਮ ਸੁਹਾਏ। ਕਵੀ ਜੀ ਕਹਿੰਦੇ ਮੈਂ ਗੱਲ ਸ਼ੋਰਟ ਕਰਦੇ ਆ, ਚਲਦੇ ਚਲਦੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਜਿੱਥੇ ਅੱਜ ਦਾ ਪੰਜਾਬ ਖਤਮ ਹੁੰਦਾ ਨਾ, ਅੱਜ ਦਾ ਰਾਣਾ ਨੀ ਅੱਜ ਦਾ, ਇਸ ਅੱਜ ਦੇ ਮੌਜੂਦਾ ਪੰਜਾਬ ਨੂੰ ਸਤਿਗੁਰ ਟੱਪਦੇ ਹੋਏ ਇੱਕ ਐਸੇ ਨਗਰ ਵਿੱਚ ਪਹੁੰਚੇ ਜਿਸ ਨਗਰ ਦਾ ਨਾਂ ਹੈ ਪੰਜੋਖਰਾ ਸਾਹਿਬ। ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਨੇ ਉਹ ਇਲਾਕਾ ਵੇਖਿਆ, ਬੜੇ ਸਾਹਮਣੇ ਜੰਗਲ ਨੇ, ਕਹਿੰਦੇ ਸਿੱਖੋ ਅੱਜ ਦੀ ਰਾਤ ਇੱਥੇ ਰੁਕ ਜੋ। ਤੇਰਾ ਕਰਿਓ ਆਏ ਕਰ ਜਬੈ ਸਿੱਖ ਵਿਦੇਸ਼ੀ ਪਹੁੰਚਿਓ ਤਬੈ। ਪੰਜੋਖਰਾ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਟਿਕਾਣਾ ਕੀਤਾ ਤੇ ਇਲਾਕੇ ਦੀਆਂ ਸੰਗਤਾਂ ਦਾ ਹਜੂਮ ਇਕੱਠਾ ਹੋ ਗਿਆ, ਵਿਦੇਸ਼ਾਂ ਤੋਂ ਚੱਲੇ ਹੋਏ ਸਿੱਖ ਜਿਹੜੇ ਪਿਛਲੇ ਪਿੰਡਾਂ ਚ ਵੀ ਨਾ ਮਿਲ ਸਕੇ, ਪੰਜੋਖਰਾ ਸਾਹਿਬ ਇਕੱਠੇ ਹੋ ਗਏ। ਹੁਣ ਉਧਰੋਂ ਬਾਦਸ਼ਾਹ ਬੇਨਤੀਆਂ ਭੇਜੀ ਜਾਂਦਾ, ਮਹਾਰਾਜ ਕਿਰਪਾ ਕਰੋ, ਰਫਤਾਰ ਫੜੋ, ਛੇਤੀ ਆ ਜਾਓ, ਮੇਰੇ ਤੋਂ ਇੱਕ ਪਲ ਨੀ ਘੱਟ ਹੁੰਦਾ, ਇਹ ਤੇ ਸਮਾਂ ਬੜਾ ਹੋ ਗਿਆ। ਅਰੇ ਹੋਏ ਅਰਦਾਸ ਉਚਾਰੀ ਗੁਰ ਜੀ ਸੰਗਤ ਆਵਤ ਭਾਰੀ। ਇਸ ਨਗਰ ਪੰਜੋਖਰਾ ਸਾਹਿਬ ਦੇ ਵਿੱਚ ਅਰਦਾਸੀਏ ਨੇ ਬੇਨਤੀ ਕੀਤੀ, ਮਹਾਰਾਜ ਸੰਗਤ ਆ ਗਈ, ਮਤਲਬ ਕਹਿੰਦੇ ਆਉਣ ਦਿਓ ਭਾਈ। ਰਾਤ ਦੇ 12-12 ਵਜੇ ਤੱਕ ਸਤਿਗੁਰ ਦੀ ਸੰਗਤਾਂ ਨਾਲ ਬਚਨ ਕਰਦੇ ਰਹਿੰਦੇ, ਕਿਉਂਕਿ ਸਿੱਖ ਆਏ ਬੜੀ ਦੂਰ ਤੋਂ, ਭਾਵਨਾ ਦੀ ਕਦਰ ਹੁੰਦੀ, ਭਾਵਨਾ ਦੀ ਗੱਲ ਬੰਦਿਆਂ ਦੀ ਨੀ ਹੁੰਦੀ। ਲੋਕ ਤੁਹਾਡੇ ਨਾਲ ਲੱਖ ਜੁੜੇ ਹੋਣ, ਲੱਖਾਂ ਕੰਮ ਨਹੀਂ ਆਉਣਗੇ, ਕੰਮ ਕੌਣ ਆਉਣਗੇ ਜਿਹੜੇ ਤੁਹਾਡੇ ਨਾਲ ਭਾਵਨਾ ਕਰਕੇ ਜੁੜੇ, ਪ੍ਰੇਮ ਕਰਕੇ ਜੁੜੇ ਨੇ, ਉਹ ਹਰ ਮੋੜ ਤੇ ਖੜਨਗੇ। ਹੁਣ ਇੱਥੇ ਸਿੱਖ ਸੀ ਭਾਵਨਾ ਤੇ ਪ੍ਰੇਮ ਸ਼ਰਧਾ ਵਾਲੇ, ਗੁਰੂ ਹਰਿਕ੍ਰਿਸ਼ਨ ਮਹਾਰਾਜ ਬਚਨ ਕਰਦੇ ਨੇ ਤੇ ਸੰਗਤਾਂ ਵੀ ਬੜੀਆਂ ਖੁਸ਼ ਹੁੰਦੀਆਂ, ਉਮਰ ਛੋਟੀ ਹੈ, ਮਿੱਠੇ ਪਿਆਰੇ ਬੋਲ ਹਨ। ਇੱਕ ਦਿਨ ਇਹਾ ਮੁਕਾਮ ਕਰੀ ਜੈ ਪ੍ਰੇਮੀ ਸਿੱਖਿਆਂ ਨੂੰ ਦਰਸ਼ਨ ਦੀਜੈ। ਅੱਜ ਸਤਿਗੁਰਾਂ ਫੈਸਲਾ ਸੁਣਾ ਦਿੱਤਾ ਰਾਤ ਵੇਲੇ, ਕਹਿੰਦੇ ਭਾਈ ਆਪਾਂ ਕੱਲ ਦਾ ਦਿਨ ਡੇਰਾ ਕਰਕੇ ਇਥੋਂ ਚੱਲ ਪੈਣਾ, ਮੁੜ ਕੇ ਕਿਤੇ 2 ਦਿਨ ਨੀ ਰੁਕਣਾ, ਕੱਲ ਦਾ ਦਿਨ ਰੁਕਣਾ,
ਕੱਲ ਸ਼ਾਮ ਇੱਥੇ ਰਾਤ ਕੱਟਣੀ ਹੈ, ਪਰਸੋਂ ਸਵੇਰੇ ਇੱਥੋਂ ਪੂਜ ਕਰਨਾ ਆਏ। ਸੁਣ ਸ਼੍ਰੀ ਸਤਿਗੁਰ ਹਿਰਦੇ ਵਿਚਾਰੀ, ਜੇ ਤਾਂ ਪ੍ਰਤ ਸੰਗਤ ਪਹੁੰਚਤ ਭਾਰੀ। ਇੱਥੇ ਬੈਠੇ ਬੈਠੇ ਸਤਿਗੁਰ ਦੀ ਰਾਤ ਵੇਲੇ ਸੋਚ ਰਹੇ ਨੇ, ਮਨਾ ਵੀ ਰਿਹਾ ਸੰਗਤ ਬਹੁਤ ਆ ਰਹੀ ਹੈ। ਜੇ ਸੰਗਤਾਂ ਦਾ ਫਲੋ ਇਸੇ ਤਰ੍ਹਾਂ ਰਿਹਾ ਦਿੱਲੀ ਤੱਕ, ਫਿਰ ਤੇ ਸਾਡੇ ਸਫ਼ਰ ਦੇ ਵਿੱਚ ਅੜਿੱਕੇ ਪੈ ਜਾਣਗੇ, ਸਫ਼ਰ ਨੇ ਬੜਾ ਲੰਬਿਆ ਹੋ ਜਾਣਾ ਹੈ ਤੇ ਲੰਬਾ ਸਫ਼ਰ ਵੀ ਦੁਖਦਾਈ ਹੁੰਦਾ ਹੈ। ਮਨ ਸੋਚਦੇ ਨੇ, ਜੇ ਸੰਗਤਾਂ ਨੂੰ ਸਿੱਧੇ ਕਹਿ ਕੇ ਰੋਕ ਦਿੰਦਾ ਤੇ ਸੰਗਤਾਂ ਨਾਰਾਜ਼ ਹੋਣਗੀਆਂ, ਵੀ ਮਨ ਸਾਨੂੰ ਕਿਉਂ ਨੀ ਨੇੜੇ ਆਉਣ ਦਿੰਦੇ, ਕੀ ਗੁਨਾਹ ਹੋ ਗਿਆ। ਆਪਕੋ ਗਮਨਤ ਸੁਣ ਬਹੁ ਧਾਵਹੀ, ਮਾਰਗ ਵਿਖੇ ਸ਼ਰਮਤ ਗੁਲਾਬਹੀ। ਸੰਗਤਾਂ ਵੀ ਪਰੇਸ਼ਾਨ ਹੁੰਦੀਆਂ ਜਦੋਂ ਪਤਾ ਲੱਗਦਾ ਸਤਿਗੁਰ ਦੀ ਫਲਾਣੇ ਥਾਂ ਚੱਲਿਓ, ਭੱਜੇ ਆਉਂਦੇ ਨੇ, ਥੱਕ ਜਾਂਦੇ ਨੇ। ਮਰਦ ਸੋਚਦੇ ਕਿ ਸਾਡੇ ਸਰੀਰ ਕਰਕੇ ਕੋਈ ਦੁਖੀ ਨਾ ਹੋਵੇ, ਸਾਡੀ ਵਜ੍ਹਾ ਕਰਕੇ ਕੋਈ ਸਿੱਖ ਕੋਈ ਬਜ਼ੁਰਗ ਰਸਤੇ ਦੀ ਕਸ਼ਟ ਗਰਮੀ ਨੇ ਨਾ ਪਾਵੇ, ਉਹ ਆਪਣੇ ਘਰ ਰੁਕ ਜਾਏ। ਜਾਂ ਤੇ ਕੁਛ ਉਪਾਏ ਅਸ ਕੀਜੈ, ਸਭ ਸਿੱਖਿਆਨ ਕਹਿ ਬਾਤ ਫਰੀਜੈ। ਸਤਿਗੁਰਾਂ ਨੇ ਕਿਸੇ ਨਾਲ ਨੀ ਕਦੇ ਬੈਠੇ ਸੋਚਦੇ ਨੇ, ਕਹਿੰਦੇ ਕੋਈ ਐਸਾ ਕਰਮ ਕਰੀਏ ਸੰਗਤਾਂ ਜੇ ਆਉਣ ਵੀ ਤੇ ਇਸ ਪਿੰਡ ਤੋਂ ਅੱਗੇ ਨਾ ਆਉਣ। ਆਖੋ ਸਤਨਾਮ, ਜੇ ਸਿੱਖ ਅੱਗੇ ਆਉਣਗੇ ਭਾਵਨਾ ਨੂੰ ਠੇਸ ਮਾਰ ਨਹੀਂ ਸਕਦੇ, ਕਿਸੇ ਨੂੰ ਰੋਕ ਨਹੀਂ ਸਕਦੇ, ਪ੍ਰੇਮ ਅੱਗੇ ਜ਼ੋਰ ਥੋੜਾ ਹੁੰਦਾ ਹੈ ਕੋਈ, ਪਰ ਕਿਤੇ ਸੰਗਤ ਇੱਥੇ ਰੁਕ ਜਾਏ ਤੇ ਅਸੀਂ ਆਪਣੇ ਸਫ਼ਰ ਵੱਲ ਚੱਲੀਏ, ਕੋਈ ਐਸਾ ਯਤਨ ਕਰੀਏ। ਇਤਨੇ ਮਹਿ ਜੈ ਸਿੰਘ ਕੋ ਦੂਤ, ਆਇਓ ਜਹਿ ਬੈਠੇ ਗੁਰਪੂਤ। ਸਤਿਗੁਰ ਬੈਠੇ ਸੀ ਰਾਤ ਦਾ ਵੇਲਾ, ਕਹਿੰਦੇ ਇੰਨੇ ਨੂੰ ਦੂਤ ਪਹੁੰਚਿਆ, ਭਾਵੇਂ ਉਹਨੇ ਖੱਤ ਸਵੇਰੇ ਦੇਣਾ ਸੀ, ਵੇਖਿਆ ਮਰਦ ਸੰਗਤ ਵਿੱਚ ਬੈਠੇ, ਕਹਿੰਦਾ ਚੱਲ ਮਨਾ ਹੋਰੇ ਚੁੱਕੀ ਬਰਾਦ ਕੋਲੇ ਆਇਆ, ਮੱਥਾ ਟੇਕਿਆ, ਕਹਿੰਦਾ ਮਰਦ ਖੱਤ ਪੜੋ। ਸਤਿਗੁਰਾਂ ਨੇ ਖੱਤ ਲਿਆ, ਬੜੇ ਪਿਆਰ ਸਹਿਤ ਖੋਲਿਆ ਏ। ਨਮਸਕਾਰ ਕਰ ਵੈਸੇ ਉਪਾਸ, ਆਸ ਬੰਦ ਖੋਲਿਓ ਅਰਦਾਸ। ਦੂਤ ਵੀ ਬੇਨਤੀ ਕਰਦਾ, ਮਹਾਰਾਜ ਪਾਤਸ਼ਾਹ ਬੜਾ ਪਰੇਸ਼ਾਨ ਹੈ, ਬੜਾ ਦੁਖੀ ਹੈ। ਸਤਿਗੁਰ ਕਹਿੰਦੇ ਕੀ ਹੋ ਗਿਆ? ਕਹਿੰਦੇ ਮਹਾਰਾਜ ਉਹ ਉਡੀਕ ਕਰਦਾ ਕਰਦਾ ਦੁਖੀ ਵੀ ਗੁਰੂ ਸਾਹਿਬ ਅਜੇ ਤੱਕ ਨਹੀਂ ਪਹੁੰਚਿਆ। ਹੱਸ ਪਏ ਸਤਿਗੁਰ, ਕਹਿੰਦਾ ਮਰਦ ਤੁਸੀਂ ਕਿਉਂ ਹੱਸੇ? ਹੁਣ ਸਿਆਣੇ ਪੁਰਸ਼ ਜਦ ਵੀ ਹੱਸਦੇ ਨੇ, ਹੱਸਣ ਪਿੱਛੇ ਕੋਈ ਰਾਜ ਹੁੰਦਾ ਹੈ, ਕੋਈ ਖੇਡ ਹੁੰਦੀ ਹੈ। ਕੀਰਤ ਮੁਰਤੇ ਜਬ ਨਿਵਸਾਏ, ਕੇਤੇ ਕਾ ਦਿਵਸ ਮੁਕਾਮ ਬਿਤਾਏ। ਇਹ ਦੂਤ ਕਹਿੰਦਾ ਮਹਾਰਾਜ ਜਦੋਂ ਤੋਂ ਆਪ ਜੀ ਕੀਰਤਪੁਰ ਸਾਹਿਬ ਤੋਂ ਚੱਲੇ ਹੋ, ਕਿੰਨੇ ਦਿਨ ਹੋ ਗਏ? 15 ਦਿਨਾਂ ਤੋਂ ਉੱਪਰ ਸਮਾਂ ਹੋ ਗਿਆ, ਅਜੇ ਤੱਕ ਆਪ ਜੀ ਨੇ 100 ਕਿਲੋਮੀਟਰ ਦਾ ਹੀ ਸਫ਼ਰ ਤੈਅ ਕੀਤਾ ਹੈ, ਕਿਉਂਕਿ ਅੱਜ ਦੇ ਸਫ਼ਰ ਤੇ ਉਹਨਾਂ ਸਫ਼ਰਾਂ 'ਚ ਫਰਕ ਸੀ। ਅੱਜ ਤੇ ਵੱਡੇ ਰੋਡ ਤੇ ਲਿੰਕ ਰੋਡ ਸ਼ਹਿਰਾਂ ਨੂੰ ਜੁੜਦੇ ਜਾਂਦੇ ਨੇ, ਉਦੋਂ ਕੱਚੇ ਰਾਹ ਹੁੰਦੇ ਸੀ ਸ਼ਾਰਟਕਟ, ਅੱਜ ਵਾਲਾ ਹਿਸਾਬ ਨਹੀਂ ਸੀ ਕਿ ਇਹ ਚੌਂਕ ਤੋਂ ਅਗਲੇ ਚੌਂਕ ਤੇ ਜਾਣਾ, ਉਹ ਤੋਂ ਫਿਰ ਬਲਾਈ ਰੋਡ ਤੋਂ ਯੂ ਟਰਨ ਲੈ ਲਓ, ਇਹ ਨਾਮ ਨਹੀਂ ਸੀ ਉੱਤੇ। ਇਹ ਤੇ ਸਮੇਂ ਦੀ ਰਫਤਾਰ ਕਰਕੇ ਹੋਇਆ ਸਾਰਾ ਮੈਨੇਜ ਕਰਨ ਦੇ ਲਈ। ਉਹਨਾਂ ਸਮਿਆਂ ਚ ਕੱਚੇ ਰਾਹ ਹੁੰਦੇ ਸੀ, ਜਿਹੜਾ 250 ਕਿਲੋਮੀਟਰ ਦਾ ਅੱਜ ਸਫ਼ਰ ਹੈ ਨਾ, ਉਹਨਾਂ ਸਮੇਂ 150 ਕਿਲੋਮੀਟਰ ਦਾ ਹੁੰਦਾ ਸੀ, ਸਿੱਧਾ ਖੇਤਾਂ ਚ ਕੱਚੇ ਰਾਹ ਪਹੇ ਜਾਂਦੇ ਸੀ। ਮਹਾਰਾਜ ਹੁਣ ਪਾਤਸ਼ਾਹ ਇਸ ਗੱਲ ਕਰਕੇ ਪਰੇਸ਼ਾਨ ਹੈ, ਉਹਦੀ ਜਿੰਨੀ ਫੌਜ ਹੈ ਇਹ ਸਾਰੀ ਜਾਣਾ ਚਾਹੁੰਦੀ ਹੈ, ਤੇ ਜੇ ਸਮਾਂ ਵੱਧਦਾ ਗਿਆ ਤੇ ਕੋਈ ਰਾਮ ਰਾਏ ਚਾਲ ਨਾ ਚੱਲ ਜੇ, ਉਹ ਵੀ ਦਿਨ ਰਾਤ ਮੌਕਾ ਲੱਭਦਾ ਫਿਰਦਾ ਏ। ਇਸ ਪ੍ਰਕਾਰ ਪਹੁੰਚੇ ਕਬ ਜੈ ਕੈ, ਮਗ ਮਹਿ ਦੇਹੋ ਕੋ ਕਾਲ ਬਿਤਾ ਕੈ। ਸਤਿਗੁਰ ਜੀ ਬੜਾ ਸਮਾਂ ਤੇ ਰਸਤੇ ਚ ਬਤੀਤ ਹੋ ਗਿਆ, ਕਿੰਨਾ ਕੁ ਹੋਰ ਲੱਗੇ? ਜਾਂ ਮਰਦ ਤਾੜੀ ਮਾਰ ਕੇ ਹੱਸ ਪਏ, ਬਚਪਨ ਸੀ ਨਾ ਬੜਾ ਪਿਆਰਾ ਜਿਹਾ ਬਚਪਨ ਸੀ। ਦੂਤ ਕਹਿੰਦਾ ਸਤਿਗੁਰ ਜੀ ਮੈਂ ਆਪਣੀ ਸਿਰਦਰਦੀ ਦੱਸੀ ਤੇ ਤੁਸੀਂ ਹੱਸੇ, ਮਰਦ ਕਹਿੰਦੇ ਤੁਹਾਡੀ ਤੇ ਸਾਡੀ ਸਿਰਦਰਦੀ ਕੋਈ ਆ? ਸਤਿਨਾਮ, ਜੋ ਤੁਸੀਂ ਸੋਚੀ ਬੈਠੇ ਹੋਈ ਤੇ ਅਸੀਂ ਬੈਠੇ ਸੋਚ ਰਹੇ ਹਾਂ, ਤੁਸੀਂ ਸੋਚਦੇ ਹੋ ਜੇ ਮਰਦ ਸਮਾਂ ਲੱਗ ਗਿਆ ਤੇ ਕਿੰਨਾ ਟਾਈਮ ਖਰਾਬ ਹੋਜੂ। ਮਰਦ ਕਹਿੰਦੇ ਅਸੀਂ ਵੀ ਸੋਚਦੇ ਹਾਂ, ਜੇ ਸੰਗਤਾਂ ਇਸੇ ਤਰ੍ਹਾਂ ਆਉਂਦੀਆਂ ਰਹੀਆਂ ਤੇ ਫਿਰ ਅਸੀਂ ਵੀ ਪਹੁੰਚ ਗਏ ਦਿੱਲੀ। ਸੱਜਣਾ ਤੇਰੀ ਸਲਾਹ ਨਾਲ ਮੇਰੀ ਸਲਾਹ ਮਿਲ ਗਈ, ਮੈਂ ਤਾਂ ਹੱਸਿਆ ਹਾਂ। ਦਿਸ਼ ਕੀ ਕੰਨ ਸੰਗਤ ਆਵੇ, ਸਭ ਦਰਸ਼ਨ ਚਿਤ ਚਾਹਤ ਧਾਵੇ। ਮਹਾਰਾਜ ਫਿਰ ਸੰਗਤ ਦਾ ਕੀ ਕਰੀਏ? ਸਤਿਗੁਰ ਕਹਿੰਦੇ ਸੰਗਤ ਰੱਬ ਦਾ ਰੂਪ ਹੈ, ਗੁਰੂ ਘਰ ਸਨਮਾਨ ਹੈ, ਸੰਗਤ ਦਾ ਨੁਕਸਾਨ ਨਹੀਂ ਕਰ ਸਕਦੇ, ਜਵਾਬ ਨਹੀਂ ਕਰ ਸਕਦੇ, ਹਾਂ ਕੋਈ ਹੱਲ ਕੱਢ ਸਕਦੇ, ਹੱਲ ਕੋਈ ਖੇਦਾ ਪਾਤਸ਼ਾਹ ਛੇਤੀ ਕੱਢੋ। ਸਤਿਗੁਰ ਕਹਿੰਦੇ ਉਹ ਸਮਾਂ ਆ ਗਿਆ, ਹੱਲ ਨਿਕਲ ਜਾਣਾ ਏ। ਕਰਮ ਉਪਾਉ ਆਪ ਕੋ ਐਸੇ,
ਮਗ ਮੈਂ ਬਹੁ ਦਿਨ ਬਿਤਹੇ ਨਾ ਜੈਸੀ। ਪਰ ਸਤਿਗੁਰ ਦੀ ਸਾਡੀ ਤੇ ਇਹੀ ਬੇਨਤੀ ਵੀ ਕੋਈ ਇਹੋ ਜਿਹਾ ਯਤਨ ਕਰੋ ਰਸਤੇ ਚ ਸਮਾਂ ਹੀ ਨਾ ਲੰਘੇ। ਤੁਸੀਂ ਸਵੇਰੇ ਚਲੋ ਸ਼ਾਮ ਰੁਕੋ, ਸਵੇਰੇ ਚਲੋ ਸ਼ਾਮ ਰੁਕੋ, ਕੋਈ ਰਸਤੇ ਚ ਰੁਕਾਵਟ ਨਾ ਹੋਵੇ। ਸਫ਼ਰ 4-5 ਦਿਨ ਦਾ ਰਹਿ ਜਾਊਗਾ, ਛੇਤੀ ਦਿੱਲੀ ਪੁੱਜ ਜਾਓਗੇ। ਸਤਿਗੁਰ ਨੇ ਧੀਰਜ ਦਿੰਦੇ ਹੋ, ਹਿਮ ਹੀ ਕਰੇ ਜਥਾ ਤੁਮ ਜਿੰਦੇ ਹੋ। ਮੋਢੇ ਤੇ ਥਾਪੜਾ ਦਿੱਤਾ, ਕਹਿੰਦੇ ਦੂਤ ਜੀ ਆ ਸਾਰਾ ਕੁਝ ਸਵੇਰੀ ਕਰ ਦਿਆਂਗੇ। ਆਖੋ ਸਤ ਨਾਮ ਤੂੰ ਕਿਉਂ ਚਿੰਤਤ ਹੋਇਆ? ਇਹ ਤੂੰ ਕਹਿੰਦੇ ਬਾਲ ਵੀ ਲਾ ਬਚਪਨ ਵਿਚ ਵੱਡੇ ਜੋਤ, ਕੋਈ ਜੋ ਬਾਦਸ਼ਾਹ ਸੋਚਦਾ ਸੀ ਉਹੀ ਸਤਿਗੁਰ ਸੋਚ ਰਹੇ ਨੇ। ਕਿਉਂ ਬਦਲੇ ਜੈਸੇ ਕਿ ਸਵਾਰੀ ਦਾ ਦਿਲ ਪੜਦੇ ਆ, ਭਾਵੇਂ ਆਪ ਪਜੋਖਰਾ ਸਾਹਿਬ ਬੈਠੇ ਨੇ, ਜਾ ਘੜੂਏ ਸੀ ਉਹਨਾਂ ਸਮਿਆਂ ਚ ਬਾਦਸ਼ਾਹ ਦੀ ਦਿੱਲੀ ਤੇ ਬੈਠਾ ਸੋਚਦਾ ਨਾ ਰਾਜਾ ਜੈਸੇ ਕਿ ਸਵਾਰੀ ਵੀ ਇਹ ਸਮੇਂ ਨਾਲ ਤੇ ਬੜਾ ਟਾਈਮ ਲੱਗ ਜੂ। ਸੁੰਦਰ ਹੀਰਾ ਅੱਜ ਦੀ ਰਾਤ ਨੂੰ ਹਰਿਕ੍ਰਿਸ਼ਨ ਸਾਹਿਬ ਜੀ ਨੇ ਕੱਟੀ, ਕਹਿੰਦੇ ਸਵੇਰ ਵੇਲਾ ਹੋਇਆ ਦਰਬਾਰ ਸਤਿਗੁਰਾਂ ਦਾ ਸੱਜ ਗਿਆ, ਮਰਜ ਤਿਆਰ ਹੋ ਕੇ ਆ ਗਏ। ਸਿੱਖ ਬੈਠੇ ਸੰਗਤ ਵਿਚ ਗੁਰੂ ਸਾਹਿਬ ਨੂੰ ਉਡੀਕਦੇ ਤੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਇੱਕ ਮਿੱਟੀ ਦੀ ਰੇਤੇ ਦੀ ਢੇਰੀ ਤੇ ਬਹਿ ਗਏ ਆ ਕੇ। ਆਖੋ ਸਤਨਾਮ ਬਚਿਆ ਮਾਨ ਬੈਠੇ, ਛੋਟੇ ਛੋਟੇ ਹੱਥਾਂ ਨਾਲ ਕਦੇ ਸੱਜੇ ਪਾਸੇ ਤੋਂ ਰੇਤਾ ਇਕੱਠਾ ਕਰ ਲਿਆ, ਕਦੇ ਖੱਬੇ ਪਾਸੇ ਤੋਂ ਕਰਦੇ ਨੇ। ਸ੍ਰੀ ਸਤਿਗੁਰ ਚਲ ਤਿਸ ਥਲ ਵੈਸੇ, ਖੇਲਣ ਲਗੇ ਆਪਰ ਸਿਸ ਜੈਸੇ। ਜਦੋਂ ਸਿੱਖਾਂ ਨੇ ਵੇਖਿਆ ਕਿਸੇ ਨੇ ਕੁਛ ਨੀ ਕਿਹਾ, ਕੁਛ ਗੱਲਾਂ ਕਰ, ਬੜੇ ਲੋਕ ਆਪਣੇ ਆਪ ਨੂੰ ਸਿਆਣੇ ਵੀ ਸਮਝਦੇ, ਕਹਿੰਦੇ ਬੱਚੇ ਨੇ ਜੀ ਖੇਡ ਲੈਣ ਦਿਓ। ਆਖੋ ਸਤਨਾਮ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ, ਕਦੇ ਇਧਰੋਂ ਮਿੱਟੀ ਇਕੱਠੀ ਕਰ ਲਈ, ਕਦੇ ਇਧਰੋਂ ਫੇਰ ਖੜਾ ਗਈ, ਬੈਠ ਗਏ ਰਹਿੰਦੇ। ਸੋਹਣੀ ਪਿਸ਼ਾਬ ਪਾਈ ਜੀ, ਇੱਕ ਛੋਟਾ ਜਿਹਾ ਪਿਆਰਾ ਜਿਹਾ ਮਾਸੂਮ ਬੱਚਾ ਬੈਠਾ ਹੋਵੇ ਨਾ, ਉਹਨੂੰ ਪਤਾ ਨੀ ਹੁੰਦਾ ਮਿੱਟੀ ਤੇ ਕਿਵੇਂ ਬੈਠਾ, ਪੈਰ ਕਿਸੇ ਪਾਸੇ ਆਪ ਕਿਤੇ ਧਿਆਨ ਕਿਤੇ। ਕਹਿੰਦੇ ਸੰਗਤ ਵਿਚ ਬੈਠੇ ਬੈਠੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਮਹਾਰਾਜ 5-6 ਸਾਲ ਦਿੱਤੀ ਉਹ ਰੇਤੇ ਦੀ ਢੇਰੀ ਤੇ ਬਹਿ ਕੇ ਰੇਤਾ ਇਕੱਠਾ ਇਕੱਠਾ ਕਰਕੇ ਵੱਡਾ ਢੇਰ ਲਾ ਲਿਆ। ਸਹਿਤ ਵਿਭੂ ਕੰਨ ਕੋਮਲ ਹੱਥ, ਸ਼ੁਭ ਕੰਚਨ ਕੇ ਹੀਰਨ ਸਾਥ। ਕਹਿੰਦੇ ਸੋਨੇ ਦੇ ਕੜੇ ਹੱਥ ਵਿਚ ਪਾਏ ਹੋਏ ਨੇ, ਗਹਿਣਿਆਂ ਨਾਲ ਬੰਦੇ ਸੱਜੇ ਪਾਤਸ਼ਾਹ ਦੀ ਵਿਚੇ, ਕਈ ਵਾਰ ਗਹਿਣਾ ਡਿੱਗ ਪੈਂਦਾ, ਚਲਣ ਲੋ ਵਿੱਚ ਕੋਈ ਪਰਵਾਹ ਨਹੀਂ, ਸਭ ਆਸੇ ਪਾਸੇ ਭੀੜ ਹੋ ਗਈ, ਵੇਖ ਰਹੀਆਂ ਮਾਝਾ ਚੋਟ ਕੀ ਹੈ। ਸਿਆਣੇ ਸਿੱਖ ਕਹਿੰਦੇ ਕੋਈ ਗੁਰਾਂ ਦੀ ਖੇਡ ਹੈ, ਖੇਡ ਨਹੀਂ ਰਹੇ, ਖੇਡਾਂ ਵਰਤਾ ਰਹੇ ਨੇ। ਆਖੋ ਸਤਨਾਮ, ਦੁਨੀਆਂ ਦੇ ਬੱਚੇ ਖੇਡਦੇ ਨੇ ਪਰ ਇਹ ਬਾਲਾ ਪ੍ਰੀਤਮ ਸਤਿਗੁਰ ਜੱਗ ਨੂੰ ਖਿਡਾ ਰਹੇ ਨੇ। ਕਹਿੰਦੇ 1.5-2 ਘੰਟੇ ਸਤਿਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਪਜੋਖਰਾ ਸਾਹਿਬ ਦੀ ਪਾਵਨ ਧਰਤੀ ਤੇ ਗੱਡੀ ਵਿਚ ਖੇਡਦੇ ਰਹੇ, ਰੇਤਾ ਇਕੱਠਾ ਕਰ ਦਿੱਤਾ। ਸਿਖਤਾ ਲਗੇ ਸਕੇਲਨ ਰਾਸ, ਪਸਰਿਓ ਪਰਿਓ ਪ੍ਰਿਥੀ ਚੌਪਾਸ। ਆਸੇ ਪਾਸੇ ਸੰਗਤਾਂ ਦੀ ਭੀੜ ਹੈ, ਬੜੀ ਦੂਰ ਦੂਰ ਤੋਂ ਰੇਤਾ ਇਕੱਠਾ ਕੀਤਾ, ਮੁਖ ਵੀ ਭਰ ਗਿਆ, ਬਸਤਰ ਵੀ ਭਰ ਗਏ, ਕੋਮਲ ਹੱਥ ਵੀ ਰੇਤੇ ਨਾਲ ਲਿਬੜ ਗਏ, ਪਰ ਮਰਜ ਵੇਖਦੀ ਨੀ ਕਿਸੇ ਨੂੰ। ਛੋਟਾ ਜਿਹਾ ਬੱਚਾ ਨੂੰ ਦੁਨੀਆਂ ਵੇਖੀ ਜਾਏ, ਕਿਸੇ ਨੂੰ ਵੀ ਦੇਖਦਾ ਹੁੰਦਾ ਕਿਉਂਕਿ ਬੇਪਰਵਾਹ, ਪਰ ਸਤਿਗੁਰ ਆਪ ਪਰਮਾਤਮਾ ਸੀ, ਭਾਵੇਂ ਸਿੱਖ ਵੇਖਦੇ ਭਾਵੇਂ ਵੇਖਦੀਆਂ ਸੰਗਤਾਂ। ਜਦੋਂ ਮਨੁੱਖ ਆਪਣੇ ਜੀਵਨ ਵਿਚ ਬਚਪਨ ਧਾਰਨ ਕਰ ਲਿਓ, ਬੇਪਰਵਾਹ ਹੋ ਜਾਂਦਾ। ਸਤਨਾਮ ਜ਼ਰੂਰੀ ਨਹੀਂ ਹੁੰਦਾ ਕਿ ਬਚਪਨ 10 ਸਾਲ ਤੱਕ ਹੀ ਹੈ, ਤੁਸੀਂ ਚਾਹੋ ਬਚਪਨ ਆਪਣਾ 80 ਸਾਲ ਵਿਚ ਵੀ ਰੱਖ ਸਕਦੇ ਹੋ, 60 ਸਾਲ ਵਿਚ ਵੀ ਰੱਖ ਸਕਦੇ ਹੋ, ਕਿ ਜਦ ਵੀ ਪਰਵਾਹੀ ਨਾ ਕਰੋ। ਅਸੀਂ ਇਹੀ ਸੋਚਦੇ ਸਾਡੀ ਉਮਰ ਲੰਘ ਜਾਂਦੀ, ਲੋਕੀ ਪਤਾ ਨੀ ਸਾਡੇ ਬਾਰੇ ਕੀ ਕਹਿਣਗੇ, 50 ਸਾਲਾਂ ਬਾਅਦ ਹੀ ਪਤਾ ਲੱਗਦਾ ਵੀ ਲੋਕਾਂ ਨੇ ਨਾ ਸਾਡੇ ਬਾਰੇ ਕੁਝ ਕਿਹਾ, ਨਾ ਸਾਡੇ ਲਈ ਸਮਾਂ ਸੀ, ਤੇ ਨਾ ਕਿਸੇ ਨੇ ਸਾਡੇ ਬਾਰੇ ਸੋਚਿਆ। ਸਤਨਾਮ ਟਾਈਮ ਦੁਨੀਆਂ ਤੋਂ ਕੱਢੀ ਕਿ ਲੋਕੀ ਕੀ ਕਹਿਣਗੇ, ਲੋਕ ਤੇ ਪਹਿਲਾਂ ਵੀ ਕਹਿੰਦੇ ਸੀ, ਕ੍ਰਿਸ਼ਨ ਜੀ ਵੇਲੇ ਵੀ ਕਹਿੰਦੇ ਸੀ, ਗੁਰੂ ਨਾਨਕ ਸਾਹਿਬ ਵੇਲੇ ਵੀ ਕਹਿੰਦੇ ਸੀ, ਹੁਣ ਵੀ ਕਹਿੰਦੇ ਤੇ ਕਹਿੰਦੇ ਰਹਿਣਗੇ, ਪਰ ਇਹਨਾਂ ਦੇ ਕਹਿਣ ਦਾ ਕੋਈ ਮੁੱਲ ਨੀ। ਆਖੋ ਸਤਨਾਮ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਨੇ ਕਿਸੇ ਦੀ ਪਰਵਾਹ ਨਾ ਕੀਤੀ, ਕਹਿੰਦੇ ਬੈਠਿਆ ਬੈਠਿਆ 3 ਘੰਟੇ ਹੋ ਗਏ, 3 ਘੰਟੇ ਖੇਡੇ ਸੀ ਕੋਈ ਬੱਚਾ, ਤੇ 3-4 ਮਿੰਟ 10 ਮਿੰਟ ਖੇਡ ਕੇ ਕਹਿੰਦਾ ਥੱਕ ਗਿਆ ਵੀ, ਜਾਂ ਸੌ ਜਾਂਦਾ, ਜਾਂ ਚੋਕੇ ਲੈ ਜਾਂਦਾ, ਜਾਂ ਗੱਡੀ ਖਾਣ ਲੱਗ ਜਾਂਦਾ, ਠੀਕ ਹੋ ਜਾਂਦਾ। ਪਰ ਮਰ ਜੋ 3 ਘੰਟੇ ਹੋ ਗਏ, ਇੱਕ ਕਰ ਕਰਕੇ ਕਹਿੰਦੇ ਬਹੁਤ ਉੱਚਾ ਥੜਾ ਬਣਾ, ਕਮ ਸੇ ਕਮ 5 ਫੁੱਟ ਉੱਚਾ ਰੇਤੇ ਮਿੱਟੀ ਦਾ ਢੇਰ ਲਾ ਦਿੱਤਾ। ਇਕ ਉਤ ਹਾਥ ਚਲਾਏ ਚਲਾਏ, ਕਰਿਓ ਢੇਰ ਉੱਚੋ ਤਿਸ ਥਾਏ। ਕਹਿੰਦੇ ਬੜਾ ਉੱਚਾ ਜਦੋਂ ਢੇਰ ਬਣ ਗਿਆ, ਸਤਿਗੁਰ ਜੀ ਉਸ ਢੇਰ ਤੇ ਬਹਿ ਗਏ, ਮਿੱਟੀ ਦੇ ਢੇਰ ਤੇ ਬੈਠੇ ਤੇ ਹੱਸਣ ਮੁਸਕਰਾਉਣ। ਉਹ ਸਿੱਖ ਬਲਿਹਾਰ ਜਾਣ ਗੁਰੂ ਸਾਹਿਬ ਤੋਂ, ਪਾਤਸ਼ਾਹ ਕਿੰਨੇ ਚੋ ਜੀਓ,
ਭਾਵਨਾ ਵਾਲੇ ਤੇ ਨੇਤਰ ਭਰੇ ਵਾਲੇ ਮਹਾਰਾਜ, ਪਤਾ ਨੀ ਮੁੜ ਕੇ ਆ ਰੂਪ ਵੇਖਣ ਨੂੰ ਮਿਲਣਾ ਕਿ ਨਹੀਂ ਮਿਲਣਾ। ਸਤਨਾਮ ਅੰਦਰੋਂ ਪਤਾ ਸੀ, ਜੋ ਅੰਦਰੋਂ ਜੁੜੇ ਹੋਏ ਸੀ। ਕਰ ਸੋ ਪ੍ਰੇਰਤ ਇੱਕ ਸਮ ਕਰਿਓ ਦਾਸ ਗਨ ਹੇਰਤ। ਜਦੋਂ ਕਹਿੰਦੇ ਇੱਕ ਸਮਾਨ ਸਤਿਗੁਰਾਂ ਨੇ ਗੱਡੀ ਦਾ ਢੇਰ ਲਾ ਲਿਆ, ਇੱਕ ਸਿੱਖ ਨੂੰ ਬੁਲਾਇਆ, ਕਹਿੰਦੇ ਜਾ ਇੱਕ ਬਸਤਰ ਲੈ ਕੇ ਆ, ਇੱਕ ਸੂਟੀ ਲੈ ਕੇ ਆ। ਕਹਿੰਦੇ ਬਾਅਦ ਕੀ ਕਰਨਾ ਹੈ? ਕਹਿੰਦੇ ਲਿਆਓ, ਉਸੇ ਵੇਲੇ ਲੈ ਆਇਆ। ਗੁਰੂ ਸਾਹਿਬ ਨੇ ਬੈਠਿਆ ਬੈਠਿਆ ਇੱਕ ਝੰਡਾ ਤਿਆਰ ਕਰਿਆ, ਜਿਹਨੂੰ ਨਿਸ਼ਾਨ ਸਾਹਿਬ ਨੇ ਝੰਡਾ ਨੀ ਸੀ ਉਹਦਾ ਸੁਣਿਆ। ਨਿਸ਼ਾਨ ਸਾਹਿਬ ਸੀ ਉਦੋਂ ਵੀ ਸੀ ਗੁਰੂ ਹਰਗੋਬਿੰਦ ਪਾਤਸ਼ਾਹ ਵੇਲੇ। ਮਰਦ ਨੇ ਉਹ ਝੰਡਾ ਬਣਾਇਆ, ਮਿੱਟੀ ਵਿੱਚ ਗੱਡ ਦਿੱਤਾ। ਜਾਨ ਹੈ ਬਾਲਕ ਲੀਲਾ ਕਰਹੀ, ਤੋ ਬੈਠੋ ਕੋ ਕਰੋ ਨਿਹਰਹੀ। ਹੁਣ ਹਜ਼ਾਰਾਂ ਦੀ ਭੀੜ ਹੋ ਗਈ, ਪਟੋਖਰਾ ਸਾਹਿਬ ਹੋ ਕੀ ਰਿਹਾ? ਗੁਰੂ ਹਰਕ੍ਰਿਸ਼ਨ ਪਾਤਸ਼ਾਹ ਹੱਸ ਕੇ ਕਹਿੰਦੇ, ਸਿੱਖੋ ਤੁਸੀਂ ਸੋਚਦੇ ਹੋਵੋਗੇ ਮਹਾਰਾਜ ਦੇ ਦਰਸ਼ਨ ਕਿਵੇਂ ਹੋਇਆ ਕਰਨਗੇ, ਭਾਈ ਸਾਡੇ ਕੋਲ ਸਮਾਂ ਘੱਟ ਹੈ, ਕਿਸੇ ਸਿੱਖ ਨੇ ਵੀ ਅੰਬਾਲੇ ਤੋਂ ਅੱਗੇ ਨਹੀਂ ਜਾਣਾ। ਸਿੱਖ ਕਹਿੰਦੇ ਬਾਅਦ ਫਿਰ ਤੁਹਾਡੇ ਦਰਸ਼ਨ ਕਿਵੇਂ ਕਰਾਂਗੇ? ਗੁਰੂ ਸਾਹਿਬ ਕਹਿੰਦੇ, ਇਸ ਪਾਪ ਨੂੰ ਖੜੇ ਤਿਆ ਕੇ ਮੱਥਾ ਟੇਕਿਓ, ਮੇਰੇ ਦਰਸ਼ਨ ਇਸ ਨਿਸ਼ਾਨ ਸਾਹਿਬ ਵਿੱਚੋਂ ਹੋਣਗੇ। ਆਖੋ ਸਤਨਾਮ ਵਚਨ ਵੀ ਹੋਣਗੇ। ਸੰਗਤ ਜੀ, ਜੋ ਤੁਸੀਂ ਮੰਗੋਗੇ ਮਿਲ ਜਾਏਗਾ, ਮਨ ਭਾਉਂਦੀਆਂ ਮੁਰਾਦਾਂ ਮਿਲਣਗੀਆਂ। ਸਿੱਖ ਦਾ ਢੇਰ ਲਾਏ ਗੁਰ ਕਹੈ, ਜੋ ਸਿੱਖ ਹਮ ਕੋ ਹੇਰਿਓ ਚਾਹੈ। ਕਹਿੰਦੇ ਆਪ ਉੱਥੇ ਸਤਿਗੁਰ ਜੀ ਉਤਰੇ, ਉਸ ਧੜੇ ਤੋਂ ਪਹਿਲਾਂ ਆਪ ਮੱਥਾ ਟੇਕਿਆ, ਉਸ ਨਿਸ਼ਾਨ ਸਾਹਿਬ ਨੂੰ ਸਿੱਖੋ, ਇਹਨੂੰ ਨਿਸ਼ਾਨ ਨਾ ਸਮਝਿਓ, ਇਹ ਰੂਪ ਹੈ ਸਾਡਾ। ਭਾਵਨਾ ਬਣਾ ਕੇ ਵੇਖਿਓ, ਤੁਹਾਨੂੰ ਇੱਥੇ ਦੀਦਾਰ ਜਿਵੇਂ ਹੁਣ ਬੈਠਿਆ ਹੁੰਦੇ ਨਾ, ਰੇਤੇ ਵਿੱਚ ਖੇਡਦੇ ਆਉਂਦੇ ਹੋਣਗੇ। ਆਖੋ ਸਤਨਾਮ। ਅੱਜ ਵੀ ਮਜੋਖਰਾ ਸਾਹਿਬ ਦੀ ਪਾਵਨ ਧਰਤੀ ਤੇ ਨਿਸ਼ਾਨ ਸਾਹਿਬ ਸੁਭਾਏ ਮਾਨ ਹੈ। ਤੇ ਗੁਰਮੁਖੋ, ਜਦੋਂ ਥਾਂ ਦੀ ਖੁਦਾਈ ਹੋਈ, ਉੱਥੋਂ ਪੁਰਾਣਾ ਮਕਾਨ ਨਿਕਲਿਆ, ਛੋਟਾ ਜੋ ਸਤਿਗੁਰਾਂ ਦੇ ਵੇਲੇ ਦਾ ਹੀ ਸੀ। ਚੂਜ ਬਹੁਤ ਵੱਡੇ ਨੇ, ਮਰਦ ਨੇ ਹੁਕਮ ਕੀਤਾ, ਪੰਜਾਬ ਦੀ ਕੀ ਵਿਦੇਸ਼ਾਂ ਦੀ ਸੰਗਤ ਸਾਡੇ ਪਿੱਛੇ ਨਹੀਂ ਆਏਗੀ। ਕੁਝ ਮਸੰਦ ਸਿੱਖਾਂ ਨੂੰ ਰੋਕਿਆ, ਸਿੱਖ ਤੁਸੀਂ ਇੱਥੇ ਬੈਠਣਾ, ਸੰਗਤਾਂ ਨੂੰ ਦੀਦਾਰ ਕਰਾਉਣੇ ਨੇ, ਤੇ ਭਾਈ ਅਸੀਂ ਚੱਲੇ ਆ। ਅੱਜ ਦਾ ਦਿਨ ਤੇ ਬਤੀਤ ਕਰਨਾ ਪੈਣਾ ਸੀ, ਕੱਲ ਜੋ ਖੇਡ ਵਰਤੇਗੀ ਉਹ ਬੜੀ ਭਾਵੁਕ ਖੇਡ ਹੈ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੇ ਜੀਵਨ ਦਾ ਬਹੁਤ ਵੱਡਾ ਪ੍ਰਸੰਗ ਹੈ, ਜਿਸ ਪ੍ਰਸੰਗ ਨੂੰ ਤੁਸੀਂ ਬੜੀ ਵਾਰ ਸੁਣਿਆ, ਮਰਦ ਨੇ ਗੀਤਾ ਦੇ ਅਰਥ ਕਰਾਏ, ਪਰ ਅੱਜ ਤੱਕ ਰਿਐਲਿਟੀ ਨਹੀਂ ਆਈ ਸਾਹਮਣੇ। ਗੱਲ ਕੀ ਸੀ? ਕੌਣ ਸੀ ਜੀ ਤੋਂ ਅਰਥ ਕਰਾਏ, ਤੇ ਕੌਣ ਸੀ ਜਿਹਨੇ ਰੌਲਾ ਪਾਇਆ? ਸਾਨੂੰ ਕਿਰਪਾ ਕਰਨ, ਇਤਿਹਾਸ ਦੇ ਮੁਤਾਬਕ ਇਹਨਾਂ ਪ੍ਰਸੰਗਾਂ ਨੂੰ ਕੱਲ ਦੀ ਦੀਵਾਨਾਂ ਚ ਸਰਵਣ ਕਰਾਂਗੇ। ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ।